बिछड़ा कुछ इस अदा से कि मौसम बदल गए, एक शख्स सारे शहर को तनहा कर गया। ਤੁਸੀਂ ਸਿੱਧੂ ਨੂੰ ਸੁਣਦੇ ਹੋ ਜੀ, ਤੁਹਾਨੂੰ ਉਹਨਾਂ ਦੇ ਗੀਤ ਪਸੰਦ ਨੇ, ਉਹਨਾਂ ਦੇ ਜੋ ਲਹਿਜਾ ਜੋ ਉਸ ਤਰੀਕੇ ਦੇ ਨਾਲ ਗੀਤ ਲਿਖਿਆ ਜਾਂਦਾ ਉਹ ਬਿਲਕੁਲ ਸਹੀ ਤਰੀਕੇ ਨਾਲ ਲਿਖਿਆ ਜਾਂਦਾ ਹੈ। ਮੈਂ ਇੱਕ ਬੇਸੁਰਾ ਨਹੀਂ ਮੈਂ ਸੁਣ ਸਕਦਾ, ਉਵੇਂ ਮੈਂ ਗਲਤ ਲਿਖਿਆ ਗਾਣਾ ਵੀ ਨਹੀਂ ਸੁਣ ਸਕਦਾ। ਲੱਖ ਉਹਦਾ ਵਿਰੋਧ ਹੋਇਆ, ਇਹਦੇ ਬਾਵਜੂਦ ਵੀ ਉਹ ਸੁਣਿਆ ਜਾਂਦਾ ਸੀ। ਫਿਰ ਹੌਲੀ ਹੌਲੀ ਉਹ ਉਹਨਾਂ ਵਿਸ਼ਿਆਂ 'ਤੇ ਆ ਗਿਆ, 295 ਵਿਸ਼ਿਆਂ ਬਾਰੇ ਤੁਸੀਂ ਬਹਿਸ ਕਰ ਸਕਦੇ ਹੋ ਕਿ ਆਹ ਵਿਸ਼ਾ ਜਿਹੜਾ ਉਹ ਸਹੀ ਨਹੀਂ, ਹੈ ਨਾ। ਪਰ ਜਦੋਂ ਉਹ ਗੀਤ ਇਹ ਵੀ ਲਿਖਦਾ ਕਿ ਗੱਭਰੂ 'ਤੇ ਕੇਸ ਜਿਹੜਾ ਸੰਜੇ ਦੱਤ 'ਤੇ, ਤਾਂ ਜੜ ਦਿੰਦਾ ਅਤੇ ਬੜਾ ਸਨਾਟਾ ਬੜੀ ਸ਼ਾਂਤੀ ਅਜੇ ਵੀ ਆ ਕਿ ਜਿਵੇਂ ਕਹਿੰਦੇ ਕਿ ਨਜ਼ਰ ਹੀ ਲੱਗ ਗਈ ਸਰ ਇੰਡਸਟਰੀ ਨੂੰ ਇਸ ਟਾਈਮ 'ਤੇ ਕਿ ਹਾਂ ਪੂਰੀ ਸ਼ਾਂਤ ਪਈ ਆ, ਕੁਛ ਵੀ ਜਿਹੜਾ ਉਹਨੀ ਚਹਿਲ ਪਹਿਲ ਨਹੀਂ ਆ ਰਹੀ, ਲੋਕਾਂ ਦੇ ਵਿੱਚ ਉਨੀ ਖੁਸ਼ੀ ਦੇਖਣ ਨੂੰ ਹੀ ਨਹੀਂ ਮਿਲ ਰਹੀ। ਅਸਲ ਦੇ ਵਿੱਚ ਸਿੱਧੂ ਦੇ ਜਾਣ ਤੋਂ ਬਾਅਦ ਦਾ ਜਿਹੜਾ ਸਨਾਟਾ, ਉਹ ਇਸ ਗੱਲ ਦਾ ਗਵਾਹ ਹੈ ਕਿ ਆਪਦੇ ਵਰਗਾ ਉਹ ਇਕੱਲਾ ਹੀ ਸੀ। ਇਹ ਤਾਂ ਰੀਸੈਂਟਲੀ ਉਹਨਾਂ ਨੂੰ ਬਹੁਤ ਸਾਰੀਆਂ ਧਮਕੀਆਂ ਜਿਹੜੀਆਂ ਨੇ ਉਹ ਮਿਲ ਰਹੀਆਂ ਸੀ, ਉਹਨਾਂ ਦੇ ਇਹਨਾਂ ਚੀਜ਼ਾਂ ਲੈ ਕੇ ਬਹੁਤ ਸਾਰੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ। ਸੋ ਤੁਹਾਨੂੰ ਵੀ ਗਿਲ ਸਰ ਡਰ ਲੱਗਦਾ ਇੰਡਸਟਰੀ ਦੇ ਵਿੱਚ ਹੋਣ ਦੀ? ਮੈਨੂੰ ਚਿੰਤਾ ਜਿਹੜੀ ਆ ਉਹ ਮੂਸੇ ਵਾਲੇ ਬਾਰੇ ਵੀ ਸੀ, ਮੈਨੂੰ ਚਿੰਤਾ ਜਿਹੜੀ ਉਹ ਮਨਕੀਰ ਤੌਲਖ ਬਾਰੇ ਵੀ ਹੈ, ਹੈ ਨਾ। ਮੈਨੂੰ ਚਿੰਤਾ ਜਿਹੜੀ ਉਹ ਬੱਬੂ ਮਾਨ ਹੋਰਾਂ ਬਾਰੇ ਵੀ ਹੈ ਕਿ ਜਿਹੜੇ ਤੁਸੀਂ ਗੀਤ ਲਿਖਦੇ ਹੋ ਉਹ ਅੱਜ ਕੱਲ੍ਹ ਦੇ ਗਾਇਕ ਨਹੀਂ ਗਾਉਂਦੇ, ਇਹ ਚੀਜ਼ ਕਿਉਂ? ਦਿੱਲੀ ਦੇ ਬਹੁਤ ਸਾਰੇ ਗਾਇਕਾਂ ਦੀਆਂ ਇੰਟਰਵਿਊਆਂ ਆਉਂਦੀਆਂ ਨੇ ਨਾ ਕਿ ਫਲਾਨੇ ਨੇ ਮੈਨੂੰ ਗੀਤ ਨਹੀਂ ਦਿੱਤਾ, ਪੈਸੇ ਨਹੀਂ ਦਿੱਤੇ, ਫਲਾਨੇ ਨੇ ਐਂ ਨਹੀਂ ਕੀਤਾ। ਮੇਰਾ ਉੱਦਾਂ ਦਾ ਹਿਸਾਬ ਹੈ ਨਹੀਂ ਗਾ, ਮਤਲਬ ਰੋਣ ਪਿੱਟਣ ਜੇ ਵਾਲਾ। ਪੰਜਾਬ ਦੀ ਹਰ ਵੱਡੀ ਖਬਰ ਅਤੇ ਵੱਡਾ ਇੰਟਰਵਿਊ ਸਭ ਤੋਂ ਪਹਿਲਾਂ ਦੇਖਣ ਲਈ ਡਾਊਨਲੋਡ ਕਰੋ ਪ੍ਰੋ ਪੰਜਾਬ ਟੀਵੀ ਦਾ ਮੋਬਾਈਲ ਐਪ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋ ਪੰਜਾਬ ਟੀਵੀ, ਮੈਂ ਹਾਂ ਖੁਸ਼ੀ ਸਰਾ। ਅੱਜ ਮੈਂ ਤੁਹਾਡੀ ਸਭ ਦੀ ਜਿਨ੍ਹਾਂ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੀ ਹਾਂ, ਬਹੁਤ ਹੀ ਸੁਲਝੇ ਹੋਏ ਨੇ, ਬੇਬਾਕ ਅੰਦਾਜ਼ ਦੇ ਮਾਲਿਕ ਨੇ, ਹਰ ਮੁੱਦੇ 'ਤੇ ਬੜਾ ਖੁੱਲ੍ਹ ਕੇ ਬੋਲਦੇ ਨੇ, ਕਵੀ ਨੇ, ਗੀਤਕਾਰ ਨੇ, ਡਾਇਰੈਕਟਰ ਨੇ, ਪ੍ਰੋਡਿਊਸਰ ਨੇ। ਅੱਜ ਮੈਂ ਤੁਹਾਡੀ ਸਭ ਦੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ ਅਮਰਦੀਪ ਸਿੰਘ ਗਿੱਲ ਜੀ ਦੇ ਨਾਲ, ਜੋ ਇਸ ਟਾਈਮ ਮੇਰੇ ਨਾਲ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋ ਪੰਜਾਬ ਟੀਵੀ 'ਤੇ, ਅਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਕੀਮਤੀ ਸਮਾਂ ਦੇ। ਮਿਹਰਬਾਨੀ। ਸੋ ਗਿੱਲ ਸਰ, ਸਭ ਤੋਂ ਪਹਿਲਾਂ ਤਾਂ ਅੱਜ ਮੈਂ ਗੱਲ ਕਰਨਾ ਚਾਹੁੰਦੀ ਹਾਂ, ਮੈਂ ਨਾ ਦੇਖ ਰਹੀ ਸੀ ਤੁਸੀਂ ਇੰਸਟਾ ਦੇ ਉੱਪਰ ਕੁਝ ਫੋਟੋਆਂ ਸਾਂਝੀਆਂ ਕੀਤੀਆਂ, ਤੁਸੀਂ ਹਾਲ ਹੀ ਵਿੱਚ ਕੁਝ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਜੀ, ਉਹਦੇ ਬਾਰੇ ਕੁਝ ਕਹਿਣਾ ਚਾਹੋ? ਹਾਂਜੀ, ਉਹ ਅਸਲ 'ਚ ਨਾ ਮੈਂ ਇੱਕ ਗੱਲ ਕਹਿਣਾ ਹੁੰਦਾ, ਮੇਰੀ ਜਿਹੜੀ ਜ਼ਿੰਦਗੀ ਆ ਨਾ ਉਹਦੇ 'ਚ ਸਟਰਗਲ ਬਹੁਤ ਆ, ਇਸ ਕਰਕੇ ਮੇਰੇ ਕੋਲ ਘਟਨਾਵਾਂ ਬਹੁਤ ਨੇ, ਕਹਾਣੀਆਂ ਬਹੁਤ ਨੇ ਸੁਣਾਉਣ ਲਈ। ਜਿਸ ਬੰਦੇ ਕੋਲ ਬਹੁਤ ਸਾਰਾ ਸਟਰਗਲ ਹੁੰਦਾ ਉਹਦੇ ਕੋਲ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਹੀ ਨੇ। ਮੇਰੀ ਜ਼ਿੰਦਗੀ ਬਹੁਤ ਰੰਗੀ ਰਹੀ ਆ, ਬਹੁਤ ਜ਼ਿਆਦਾ ਮੈਂ ਕੰਮ ਕੀਤੇ ਆ, ਮਤਲਬ ਆਪਣੇ ਫੀਲਡ ਦੇ ਵਿੱਚ ਹੀ ਬਹੁਤ ਕੰਮ ਕੀਤਾ, ਪਰਮਾਤਮਾ ਦੀ ਮਿਹਰ ਰਹੀ ਆ। ਚਾਹੇ ਮੈਂ ਕਵੀ ਦੇ ਤੌਰ 'ਤੇ ਕੰਮ ਕੀਤਾ, ਚਾਹੇ ਮੈਂ ਰੰਗ ਕਰਮੀ ਦੇ ਤੌਰ 'ਤੇ ਨਾਟਕ ਕੀਤੇ ਜੀ, ਚਾਹੇ ਮੈਂ ਗੀਤਕਾਰ ਦੇ ਤੌਰ 'ਤੇ ਕੰਮ ਕੀਤਾ, ਚਾਹੇ ਮੈਂ ਤੁਹਾਡੇ ਵਾਲਾ ਕੰਮ ਵੀ ਕੀਤਾ ਪੱਤਰਕਾਰ, ਚਾਹੇ ਮੈਂ ਫਿਲਮ ਰਾਈਟਰ ਬਣਿਆ, ਚਾਹੇ ਮੈਂ ਫਿਲਮ ਡਾਇਰੈਕਟਰ ਬਣਿਆ, ਅੱਜ ਜੋ ਵੀ ਆ ਬਹੁਤ ਕੁਛ ਕੀਤਾ ਮੈਂ ਜ਼ਿੰਦਗੀ ਦੇ ਵਿੱਚ। ਇਸੇ ਤਰ੍ਹਾਂ ਮੈਂ ਹਮੇਸ਼ਾ, ਇੱਕ ਹੋਰ ਵੀ ਗੱਲ ਆ ਮੇਰੀ, ਵੈਸੇ ਗਾਉਣਾ ਮੇਰਾ ਉਹ, ਮੈਂ ਕੁਛ ਵੀ ਭੁੱਲਦਾ ਨਹੀਂ, ਮੇਰੇ ਸਾਰੀਆਂ ਚੀਜ਼ਾਂ ਯਾਦ ਰਹਿੰਦੀਆਂ ਨੇ। ਮੈਂ ਜਿਹੜਾ ਬੰਦਾ ਮੈਨੂੰ ਜਿੱਥੇ ਵੀ ਮਿਲਿਆ ਉਹ ਸਾਰੇ ਬੰਦੇ ਮੈਨੂੰ ਯਾਦ ਰਹਿੰਦੇ ਨੇ, ਔਰ ਤਕਰੀਬਨ ਉਹ ਸਾਰੇ ਦੋਸਤ ਹੀ ਨੇ। ਕੋਈ ਬੰਦਾ ਮਿਲਿਆ ਫਿਰ ਉਹ ਦੋਸਤ ਬਣ ਗਿਆ, ਫਿਰ ਅੱਜ ਤੱਕ ਵੀ ਸਾਡੀ ਸਾਂਝ ਆ, ਹੈ ਨਾ, ਜਿਹੜੇ ਲੋਕਾਂ ਨਾਲ। ਕੋਈ ਬੰਦਾ ਕਿਤੇ 100 'ਚੋਂ ਇੱਕ ਹੁੰਦਾ ਜਿਹਦੇ ਨਾਲੋਂ ਆਪਾਂ ਮੈਂ ਵੱਖ ਹੋਇਆ, ਔਰ ਉਹ ਵੱਖ ਹੋਣ ਦਾ ਕਾਰਨ ਵੀ ਕਦੇ ਵਿਅਕਤੀਗਤ ਨਹੀਂ ਹੋਇਆ, ਉਹ ਵਿਚਾਰਧਾਰਕ ਹੋਇਆ, ਸੋਚ ਨਹੀਂ ਕਿਸੇ ਬੰਦੇ ਨਾਲ ਆਪਣੀ ਮਿਲਦੀ, ਅਸੂਲਾਂ ਦੀ ਕੋਈ ਮਤਲਬ ਸਾਡੀ ਬਹਿਸ ਹੋ ਜਾਂਦੀ ਆ, ਉਸ ਕਰਕੇ ਆਪਾਂ ਬੜੇ ਪਿਆਰ ਨਾਲ ਆਪਣਾ ਰਾਹ ਜਿਹੜਾ ਵੱਖਰਾ ਕਰ ਲਿਆ।
ਉਹ ਸਾਰੇ ਬੰਦੇ ਆ ਜਿਹੜੇ ਉਹ ਮੇਰੀਆਂ ਲਿਖਤਾਂ 'ਚ ਵੀ ਸ਼ਾਮਿਲ ਨੇ, ਮੇਰੀਆਂ ਮੇਰੇ ਕੋਲ ਫੋਟੋਆਂ ਵੀ ਨੇ ਉਹਨਾਂ ਦੀਆਂ, ਜਿਵੇਂ ਇੱਕ ਬਹੁਤ ਪੁਰਾਣੀ ਫੋਟੋ ਮੈਂ ਸ਼ੇਅਰ ਕੀਤੀ ਸੀ ਵੀ ਉਹ 2001 ਦੀ ਫੋਟੋ ਆ, 21 ਸਾਲ ਪਹਿਲਾਂ ਦੀ। ਉਹਦੇ ਵਿੱਚ ਹੰਸ ਰਾਜ ਹੰਸ ਜੀ ਨੇ, ਅਦਨਾਨ ਸਾਮੀ ਅਤੇ ਮੈਂ, ਇਹ ਬੰਬੇ ਦੇ ਵਿੱਚ ਟੀ ਸੀਰੀਜ਼ ਨੇ ਜਦੋਂ ਗੁਲਸ਼ਨ ਕੁਮਾਰ ਉਹਦੇ ਮਾਲਕ ਸੀਗੇ ਜਦੋਂ ਉਹਨਾਂ ਦੀ ਮਰਡਰ ਹੋਇਆ, ਉਸ ਤੋਂ ਬਾਅਦ ਜਦੋਂ ਉਹਨਾਂ ਦੇ ਬੇਟੇ ਨੇ ਭੂਸ਼ਣ ਕੁਮਾਰ ਨੇ ਇਹ ਕੰਪਨੀ ਸੰਭਾਲੀ, ਅਤੇ ਉਹਨਾਂ ਸਮਿਆਂ 'ਚ ਹੀ ਸਿੱਲੀ ਸਿੱਲੀ ਆਉਂਦੀ ਹੈ ਹਵਾ ਹਿੱਟ ਹੋਇਆ ਸੀ, ਅਤੇ ਮੈਨੂੰ ਟੀ ਸੀਰੀਜ਼ ਨੇ ਬੁਲਾ ਕੇ ਸਾਈਨ ਕੀਤਾ, ਅਤੇ ਹੰਸ ਰਾਜ ਹੰਸ ਭਾਅ ਜੀ ਦਾ ਵੀ ਬੜਾ ਉਹਨਾਂ ਦਿਨਾਂ ਦੇ ਵਿੱਚ ਚੜ੍ਹਾਈ ਸੀ। ਅਤੇ ਟੀ ਸੀਰੀਜ਼ ਨੇ ਨਾ ਆਪਣੀ ਪਹਿਲੀ ਫਿਲਮ, ਮਤਲਬ ਗੁਲਸ਼ਨ ਕੁਮਾਰ ਜੀ ਦੀ ਡੈਥ ਤੋਂ ਬਾਅਦ ਜਿਹੜੀ ਪਹਿਲੀ ਫਿਲਮ ਪ੍ਰੋਡਿਊਸ ਕੀਤੀ ਸੀਗੀ ਉਹ ਸੀਗੀ ਤੁਮ ਬਿਨ। ਉਹਦਾ ਮਿਊਜ਼ਿਕ ਬਹੁਤ ਵੱਡਾ ਹੈ ਨਾ ਹਿੱਟ ਹੋਇਆ ਸੀ। ਇਹ ਫੋਟੋ ਹੈ ਜਿਹੜੀ, ਇਹ ਸੈਂਟੂਰ ਹੋਟਲ, ਹੁਣ ਉਹ ਬੰਦ ਹੋ ਗਿਆ ਹੋਟਲ ਜੂਹੂ, ਉੱਥੇ ਤੁਮ ਬਿਨ ਦੇ ਮਿਊਜ਼ਿਕ ਰਿਲੀਜ਼ ਦੀ ਫੋਟੋ ਆ ਜੀ। ਅਤੇ ਉਦੋਂ ਅਦਨਾਨ ਸਾਮੀ ਪਹਿਲਾ ਗਾਣਾ ਹਿੱਟ ਹੋ ਗਿਆ ਸੀ ਉਹਨਾਂ ਦਾ, ਉਹ ਪਹਿਲੀ ਐਲਬਮ ਸੀ ਜਿਹੜੀ ਭੀਗੀ ਭੀਗੀ ਰਾਤੋਂ ਮੇਂ, ਅਤੇ ਉਹ ਸਾਨੂੰ ਮਿਲੇ ਉੱਥੇ। ਟੀ ਸੀਰੀਜ਼ ਨੇ ਸੈਕਿੰਡ ਐਲਬਮ ਲਈ ਉਹਨਾਂ ਨੂੰ ਸਾਈਨ ਕਰ ਲਿਆ ਸੀ, ਉਹ ਬਾਅਦ 'ਚ ਆਈ ਜਿਹੜੀ ਤੇਰਾ ਚਿਹਰਾ ਉਹਨਾਂ ਦੀ ਸੈਕਿੰਡ ਐਲਬਮ। ਅਤੇ ਉਹ ਹੰਸ ਭਾਅ ਜੀ ਨੂੰ ਜਦੋਂ ਮਿਲੇ ਪਾਰਟੀ 'ਚ, ਤਾਂ ਉਹ ਹੰਸ ਭਾਅ ਜੀ ਨੂੰ ਕਹਿੰਦੇ ਕਿ ਬਾਬਾ ਜੀ ਮੈਂ ਤੁਹਾਡਾ ਬਹੁਤ ਫੈਨ ਹਾਂ, ਅਤੇ ਮੈਂ ਤੁਹਾਡਾ ਗਾਣਾ, ਉਦੋਂ ਆਇਆ ਆਇਆ ਹੀ ਸੀ ਸਿੱਲੀ ਸਿੱਲੀ ਹਵਾ, ਸਾਲ ਕੀ ਹੋਇਆ ਸੀ ਕਿ ਉਹ ਤੁਹਾਡਾ ਗਾਣਾ ਮੈਂ ਬਹੁਤ ਸੁਣਦਾ। ਤਾਂ ਭਾਅ ਜੀ ਮੇਰੇ ਕੰਨੀ ਹੱਥ ਕਰਕੇ ਕਹਿੰਦੇ, ਕਹਿੰਦੇ ਇਹੀ ਜ਼ਿੰਮੇਵਾਰ ਆ ਉਹ ਗਾਣੇ ਦਾ, ਅਤੇ ਜਿਵੇਂ ਉਹਨਾਂ ਦਾ ਸੁਭਾਅ ਹੈ ਮਖੌਲ ਕਰਨ ਦਾ। ਅਤੇ ਫਿਰ ਅਦਨਾਨ ਸਾਮੀ ਹੋਰਾਂ ਨੇ ਮਤਲਬ ਮੇਰਾ ਹੱਥ ਇੱਦਾਂ ਫੜਿਆ, ਇੱਦਾਂ ਚੁੰਮ ਕੇ ਅੱਖਾਂ ਨੂੰ ਲਾਇਆ, ਉਸ ਪਲ ਦੀ ਫੋਟੋ ਆ ਉਹ। ਅਤੇ ਸਾਡੇ ਪੱਤਰਕਾਰ ਨੇ, ਬਹੁਤ ਮਸ਼ਹੂਰ ਫਿਲਮ ਪੱਤਰਕਾਰ ਨੇ, ਹਿੰਦ ਸਮਾਚਾਰ ਗਰੁੱਪ ਦੇ ਆਰ ਟੀ ਚਾਵਲਾ ਬੰਬੇ ਦੇ ਵਿੱਚ, ਉਹਨਾਂ ਨੇ ਬੜੇ ਸਾਲਾਂ ਬਾਅਦ ਇਹ ਫੋਟੋ ਮੈਨੂੰ ਫੇਸਬੁੱਕ 'ਤੇ ਭੇਜੀ ਕਿ ਅਮਰਦੀਪ ਤੇਰੀ ਫੋਟੋ ਆ ਇੱਕ ਮੇਰੇ ਕੋਲ। ਮਤਲਬ ਇਸ ਕਰਕੇ ਉਹ ਮੈਂ ਹਰ ਚੀਜ਼ ਜਿਹੜੀ ਮੇਰੇ ਅੰਦਰ ਨਾ ਜ਼ਿਹਨ 'ਚ ਉੱਕਰੀ ਰਹਿੰਦੀ ਹੈ। ਉਸ ਤੋਂ ਇਲਾਵਾ ਜਿੱਦਾਂ ਦੀਪ ਦੀਆਂ ਬਹੁਤ ਸਾਰੀਆਂ ਫੋਟੋਆਂ ਨੇ, ਜਿਹੜਾ ਸੋਸ਼ਲ ਮੀਡੀਆ ਬੇਸਿਕਲੀ ਇਹ ਫੋਟੋਆਂ ਦਾ ਹੀ ਮੀਡੀਆ ਹੈ ਨਾ, ਇੰਸਟਾਗ੍ਰਾਮ। ਆਪਾਂ ਕੋਈ ਵੀ ਕਿਸੇ ਨਾਲ ਫੋਟੋ ਖਿਚਾਉਂਦੇ ਹਾਂ ਜਾਂ ਆਪਾਂ ਖਿੱਚਦੇ ਹਾਂ ਫੋਟੋ, ਤਾਂ ਐਕਚੁਅਲੀ ਸੋਸ਼ਲ ਮੀਡੀਆ 'ਤੇ ਸ਼ੇਅਰ ਕਰਨ ਖਾਤਰ ਹੀ ਖਿੱਚਦੇ ਹਾਂ ਨਾ। ਕੋਈ ਵੱਡਾ ਬੰਦਾ ਜਿਹਦੇ ਆਪਾਂ ਫੈਨ ਆ ਉਹਨੂੰ ਆਪਾਂ ਮਿਲਦੇ ਹਾਂ, ਤਾਂ ਆਪਾਂ ਹੁੰਦਾ ਕਿ ਉਹਦੇ ਨਾਲ ਫੋਟੋ ਖਿੱਚ ਕੇ ਜਲਦੀ ਤੋਂ ਜਲਦੀ ਉਹਨੂੰ ਸੋਸ਼ਲ ਮੀਡੀਆ 'ਤੇ ਸਾਂਝੀ ਕਰੀਏ, ਹੈ ਨਾ। ਇਹ ਸਾਡਾ ਇੱਕ ਮਤਲਬ ਅੱਜ ਕੱਲ੍ਹ ਜਿਹੜਾ ਹੈਗਾ ਉਹ ਇੱਦਾਂ ਦਾ ਇੱਕ ਸਾਡਾ ਚਲਨ ਆ ਇਹ। ਅਤੇ ਇਸ ਤੋਂ ਇਲਾਵਾ ਪਿਛਲੇ ਦਿਨਾਂ 'ਚ ਜਿਹੜੇ ਮੇਰੇ ਛੋਟੇ ਭਰਾ ਨੇ, ਜਿਹੜੇ ਸਾਡੇ ਨਵੇਂ ਗਾਇਕ ਨੇ, ਸਟਾਰ ਨੇ, ਚਾਹੇ ਉਹ ਸਿੰਘਾ, ਚਾਹੇ ਉਹ ਹਰਫ ਚੀਮਾ, ਚਾਹੇ ਉਹ ਰਾਜਵੀਰ ਜਵੰਦਾ, ਚਾਹੇ ਗੁਰੀ ਤੂਰਾ ਮੁੰਡਾ ਮਾਡਲ, ਉਹ ਸਾਰੇ ਮੈਨੂੰ ਮਿਲਣ ਆਏ। ਤਾਂ ਮੈਂ ਵੈਸੇ ਹੀ ਮਤਲਬ ਨਾ ਇੱਕ ਹਾਸੇ 'ਚ ਪਾ ਕੇ ਗੱਲ ਕਿ ਅੱਜ ਤੁਸੀਂ ਆ ਗਏ, ਚਲੋ ਤੁਹਾਡੇ ਨਾਲ ਵੀ ਫੋਟੋ ਖਿੱਚਦੇ ਹਾਂ। ਉਹਨਾਂ ਨਾਲ ਮੈਂ ਕੰਮ ਵੀ ਕਰ ਰਿਹਾ ਸਾਰਿਆਂ ਨਾਲ, ਉਹ ਇਹ ਫੋਟੋਆਂ ਮਤਲਬ ਇੱਕ ਉਸ ਪੋਜ਼ਿਟਿਵ ਇੱਕ ਮਾਹੌਲ ਬਣਾਇਆ ਜਿਹੜਾ ਮੇਰੇ ਆਲੇ ਦੁਆਲੇ। ਮੈਂ ਇੱਦਾਂ ਦਾ ਹੀ ਹਾਂ, ਬਹੁਤ ਸਾਰੇ ਦੋਸਤ ਮਿੱਤਰ ਮਿਲਦੇ ਰਹਿੰਦੇ ਆ, ਅਸੀਂ ਫੋਟੋਆਂ ਮਤਲਬ ਕੁਛ ਉਹ ਬੰਦੇ ਹੁੰਦੇ ਆ ਜਿਨ੍ਹਾਂ ਨਾਲ ਤੁਸੀਂ ਕਹਿੰਦੇ ਹੋ ਕਿ ਅਸੀਂ ਫੋਟੋ ਖਿਚਾਉਣੀ ਆ, ਕੁਛ ਉਹ ਬੰਦੇ ਹੁੰਦੇ ਆ ਜਿਹੜੇ ਤੁਹਾਡੇ ਨਾਲ ਫੋਟੋ ਖਿਚਾਉਂਦੇ ਨੇ। ਬਿਲਕੁਲ, ਹਾਂਜੀ, ਉਹ ਇਹ ਮਾਹੌਲ ਆ ਉਹਨਾਂ ਫੋਟੋਆਂ ਦਾ। ਸੋ ਸਰ, ਅਗਰ ਹੈ ਨਾ ਗੱਲ ਕਰੀਏ ਤਾਂ ਤੁਸੀਂ ਹੈ ਨਾ ਜਿਵੇਂ ਸਟਾਰਟਿੰਗ ਕੀਤੀ, ਪਰ ਇੱਕ ਡਾਇਰੈਕਸ਼ਨ ਦਾ ਕਿਹੜਾ ਜੋ ਤੁਸੀਂ ਹਮੇਸ਼ਾ ਹਰ ਇੰਟਰਵਿਊ 'ਚ ਕਹਿੰਦੇ ਹੋ ਕਿ ਉਹ ਬਚਪਨ ਤੋਂ ਹੀ ਸੀ ਅਤੇ ਹਮੇਸ਼ਾ ਉਹ ਸਭ ਤੋਂ ਉੱਪਰ ਆ ਕਿ ਹਾਂ ਡਾਇਰੈਕਸ਼ਨ ਕਰਨੀ ਆ ਚਾਹੇ ਡਾਇਰੈਕਟ ਕਰਨੀ ਚੀਜ਼ਾਂ ਉਹ ਚੀਜ਼ ਦੇ ਵਿੱਚ ਆਉਣਾ। 7 ਸਾਲ ਦੀ ਉਮਰ ਦੇ ਵਿੱਚ ਉਹ ਸੁਪਨਾ ਦੇਖਿਆ, ਉਹ ਛੋਟੇ ਜਿਹੇ ਬੱਚੇ ਨੇ, ਅਤੇ 50 ਸਾਲ ਦੀ ਉਮਰ 'ਚ ਆ ਕੇ ਉਹ ਸੁਪਨਾ ਪੂਰਾ ਹੁੰਦਾ ਆ। ਬਿਲਕੁਲ, ਇੰਨਾ ਲੰਬਾ ਸਮਾਂ ਕਿਉਂ ਲੱਗਾ? ਅਸਲ ਦੇ ਵਿੱਚ ਵਧੀਆ ਗੱਲ ਆ, ਤੁਹਾਨੂੰ ਮੇਰਾ ਜਵਾਬ ਦਿੱਤਾ ਹੋਇਆ ਪਹਿਲਾਂ ਕਿਤੇ, ਯਾਦ ਆ ਆਪਣੀ ਗੱਲ ਹੋਈ ਹੋਣੀ ਆ। ਔਰ ਮੈਂ ਅਕਸਰ ਆਮ ਹੀ ਦੱਸਦਾ ਹੁੰਦਾ ਕਿ ਮੈਂ ਇਹ ਗੱਲ ਇਸ ਕਰਕੇ ਦੱਸਦਾ, ਸਾਡੇ ਪੰਜਾਬੀ ਸਿਨੇਮਾ 'ਚ ਨਾ ਲੋਕ ਇਹ ਗੱਲ ਸਮਝਦੇ ਆ ਕਿ ਫਿਲਮ ਬਣਾਉਣੀ ਆ ਨਾ ਜਿਹੜੀ ਕੋਈ ਜੁਗਾੜ ਕਰਨਾ ਹੀ ਆ,
उन्होंने लगता कि गायक हिट हो गया वो फिल्म हीरो बन गया ये भी जगाड़ ही है, कोई बंदा फिल्म राइटर बन गया ये भी जगाड़ ही है, कोई गीतकार है जिहड़ा वह फिल्मों के गीत लिखण लग गया जां कोई डायरेक्शन वाल आ गया। मैं ये सारिया गल्लां इस करके दसदा हुणा कि जगाड़ नहीं गा, किसी हो सकता 100 चो एक बंदे का जगाड़ लग्या होवे, बट ये सारा कुछ है जिहड़ा बहुत ही ईमानदारी मेहनत नाल आपां सोच के कीता वा काम कि यार ये काम ही करना जिंदगी दे विच। मैं अपने घरे कल्ला पुत सी, दो घरां च कल्ला सी, मैं पढ़ाई कीती जदों उदों ही मैनूं ये गल पता सीगी कि मैं कोई नौकरी नहीं करनी जी। मैं सोचा सी अगर नौकरी करनी पई तो मैं दो ही नौकरियां कर सकदा, जां तां मैं पंजाबी दा प्रोफेसर होऊंगा जां मैं रेडियो जां दूरदर्शन च नौकरी करूँगा, है ना। मैं रेडियो ते नौकरी कीती भी, बठिंडा रेडियो ते मैं अनाउंसर सेंटर सरकार दी पोस्ट सी वो सिलेक्ट होया, नौकरी कीती 10-11 महीने, पर फिर मैनूं लग्या कि मैं मेरा मकसद तो होर आ, क्योंकि मैं जदों दस्या तुहानूं उही जिहड़ी गल तुसीं कही है कि 1975 दी गल आ, शोले रिलीज़ होई सी ते मैं बठिंडे अपने बापू जी नाल फिल्म देखण गया तो मैं बहुत प्रभावित होया शोले तो, जिवें कि बहुत सारे साडी पीढ़ी दे लोग उस फिल्म तो प्रभावित ने, तो मैं कहा भी फिल्म मेकर ही बनना, है ना। तो 7 साल का सी, है ना, 1968 13 दसंबर मेरा बर्थडे है जी। ते मैं जिहड़े वो 43 साल सी उहदे विच मैं एक गीतकार दे तौर ते भी ना मेरा नाम बनया, एक कवि दे तौर ते भी मेरा नाम बनया, थिएटर कीता एज एक्टर भी थिएटर कीता, एज डायरैक्टर भी थिएटर कीता, पत्रकारी कीती, बहुत लिखिया, बहुत कुछ कम कीते, पर जिहड़ा वो समां सी उन्हां समयां दे विच ना पंजाबी सिनेमा है नहीं सी, क्योंकि पंजाबी सिनेमे दी हमेशा एक ट्रैजडी रही है कि 5-7-10 साल चलता सी फिर खत्म हो जाता सी। बिल्कुल जिवें 1947 वेले ब्लैक एंड वाइट फिल्मां सी जिहड़ियां वो लाहौर बन दियां सी, ते लाहौरों जदों 1947 वेले वंड हो गई तां वंडिया गया सिनेमा, है ना, कुछ लोग लाहौर रह गए, कुछ लोग बॉम्बे आ गए। बॉम्बे आए जिहड़े उन्हां चों ओह लोग सी जिहड़े सीगे तां पंजाबी, पर बॉम्बे ओह पंजाब तों दूर रह रहे सी, है ना, उन्हां ने फिल्मां बणाईआं उस समय ब्लैक एंड वाइट फिल्मां, फिर वह सिनेमा खत्म हो गया, फिर 10-12 साल का गैप आ, है ना, फिर 80 दे टाइम च फिर फिल्मां पंजाबी शुरू हुई, वह भी गैर पंजाबियों ने बनाईया, जो सतीश कौल, भावना भट्ट, शशिपुरी, धीरज ये हीरो होंगे सी, फिर वह भी बंद हो गया, सिनेमा खत्म हो गया, फिर गुगू गिल योगराज बाई होर आया पाकिस्तानी फिल्मां दी जिहड़ी प्रभाव हेठ सी जिहड़ा वह सिनेमा जट दा गंडासा ते पुत जट्टा दे, वह फिर वह खत्म हो गया, फिर जिहड़ा हुण सिनेमा हैगा वह हैगा जिहड़ा मनमोहन सिंह, गुरदास मान साहब, हरभजन मान, मनोज पुंज, इन्हां लोकां द्वारा शुरू कीता वा सिनेमा जिहदे च पंजाबी गायक हीरो बने। पर जिहड़े टाइम बदकिस्मती नाल असीं जवान होए उस टाइम सिनेमा है नहीं सीगा, है ना, ते इस करके काम नहीं सी कर सकते इत्थे। पंजाब तो बाहर मेरी बेबे जिन्हां ने मैनू पालिया, असल चो दुनियावी रिश्ते नाल जे दसीए तो मेरे मासी जी सी, बट ओही मेरी माँ सी, उन्होंने मैनू जान नहीं दिता। मैं चाहुंदा सी कि मैं बॉम्बे जावां, अच्छा, किसी नू असिस्ट करां, जां मैं FTI पुणे पढ़ां, मैं उत्थे फिल्म मेकिंग सीखां, 4 साल का जिहड़ा FTI का डिप्लोमा, जां मैं NSD जावां दिल्ली नैशनल स्कूल ऑफ ड्रामा, तो मैनू जान नहीं दिता कल्ले नू, है ना। फिर मैं जदों MA कीती फिर मेरा विआह हो गया बहुत छोटी उम्र च, दो घरां च कल्ला जिवें हुंदा वी मुंडा छेती विआह लीए, 21-22 सालां दा सीगा जदों मेरा विआह हो गया जी। फिर मैं काम इत्थे ही करदा रहा म्यूजिक इंडस्ट्री च गीतकार दे तौर ते, तो मैं बॉम्बे पहली बारी गया जदों ओ 2000 च गया सन, 2000 दे विच मैनूं टी सीरीज ने आप सद्या। वह बड़ी एक छोटी जी इंट्रस्टिंग गल आ, सुनने वालों चंगी लगेगी, वह मैं जरूर सुनानी चाहूँगा कि जदों मेरा गाना हिट होया
सिली सिली आउंदी है हवा। तो मैनू दसंबर मतलब जून जुलाई च कैसट रिलीज़ हुई सी, तो दसंबर तक सुपर हिट हो चुकी सी ये म्यूजिक, इहदा वीडियो भी बन चुकिया सी। मैनू टी सीरीज का फोन आया, पहला मैनू हंस भाई का फोन आया कि तैनू टी सीरीज वाले फोन करनगे ते तू बॉम्बे आ जा। मैं उदू पहला कदे बॉम्बे नहीं सी गया, पर मैं बहुत सारे दोस्तों बॉम्बे भेजा सी कि पंजाब मेल आ जिहड़ी फिरोजपुर बठिंडा दिल्ली बॉम्बे जांदी, ते उहदे ते जांदे ते मैं टिकटां बुक करा के रोटी भी खवाउंदा, कंबल खेस भी दिंदा, उन्हां नू पंजाब मेल ते चढ़ाउंदा हुंदा सी अपने दोस्तों। बहुत सारे दोस्त मेरे जिवें दर्शन दरवेश, साडा बाई इस दुनिया च है नहीं, एक डायरैक्टर राइटर, उन्हां नू होर इहे जे बहुत सारे दोस्तों नू मैं टिकटां बुक करा के पहली वारी बॉम्बे तोरिया। तो मैनू कह दिंदे हुंदे सी कि तू भी चल, तो मैं वैसे ही हादसे च कह दिंदा कि यार मैं ना गड्डी ते नहीं जाना, मैं जहाज ते जाऊँगा, मैं ना बॉम्बे इदा लैंड करूँगा। अच्छा। उ नहीं बस वो अगले भी सोचते होंगे भी ये एवं फुकरी गल है ना भी इन्हें की जाना, तो पर जो मेरा गाना हिट होया तो मैं टी सीरीज का फोन आया, अजय कपूर उन्होंने मैनू बुलाया, तो जहाज की मैं टिकट भेजी, तो वाहगुरू ने ऐसी सुनी जिमें कहते होंगे लॉ ऑफ अट्रैक्शन होंगे, जिहड़ी चीज़ तुसी करनी चाहुंदे हो परमात्मा तुहाडा साथ दिंदा। तो यही गल सी जिहड़ी वह वापरी कि मैं बॉम्बे गया तो बाई एयर ही गया पहली वारी और टी सीरीज के बुलावे ते। फिर मैं गीतकार दे तौर ते टी सीरीज नाल भी काम किया, फिर पंजाब आके काम किया, अमरिंदर गिल राणी रणदीप ये सारे मेरे गाने गा के इन्हां दी पछाण बनी। फिर जदों अमरिंदर बनिया हीरो फिर मैं गीत लिखे है ना, एक कुड़ी पंजाब दी सोचा विच तू खाबा विच तू सारे हिट गाने जी। फिर फस्ट म्यूजिक अवार्ड हुए जदों है ना, तो बेस्ट लिरिसिस्ट दे तौर पर भी बहुत सारे गीतकार दे तौर पर भी मैनू अवार्ड मिले, पहला सिली सिली हवा लई मिलिया, फिर कुड़ी पंजाब दी लई फिल्म अवार्ड जिहड़े शुरू हुए वह मिले, बड़ी मेहर रही परमात्मा दी। फिर वो समा आया जदों पंजाबी फिल्मां दे पैर लग गए, आ सारा जिहड़े अपने अमरिंदर गिल, गिप्पी गरेवाल, दलजीत, जिमी शेरगिल, फिर मैं लग्या कि हुण मैनू एज डायरैक्टर काम कर लेना चाहिए, तां करके इन्ना टाइम लग गया, फिर मैं मतलब जोरा बनाई जी। सर मैं ना देख रही थी है ना एक इंटरव्यू च किया जिवें ना तुहाडे बहुत सारे तुसी जिवें गीत दसे ने ऑडियंस नूं भी पता बहुत हिट होए, लोगों ने बहुत पसंद किए कि जिहड़े तुसी गीत लिखते हो वह अजकल दे गायक नहीं गाते, ये चीज़ क्यों? मैं पोस्ट भी पाई सी पिछले दिनों च, मैनू ना बहुत सारे बच्चे साढ़े छोटे भरा वो मैं कोई गीत दियां लाइना पा दिना तो मैनू कहणगे कि इहनू रिकॉर्ड कराओ भाई है ना, तो मैं कह दिना उन्हां कि यार असीं हुण जिहड़े समें चों निकले आ, अज मैं किसी बंदे नूं इह कहिंदा चंगा नहीं लगदा कि यार मेरा गाणा गा, क्योंकि असीं उह समां देखिआ जदों साढ़े घर दे बाहर लाइना लग के मतलब गीत साढ़े तो लैण खातर लोग मुंडे साढ़े गायक उस समय दे है ना खड़दे सी जाउंदे सी साढ़े कोल, ते मैं बड़े मजाज नाल काम कीता है ना, जिहड़ा मेरा जी करदा सी, जिहड़ा मैनू गीत गायक पसंद हुंदा सी मैं उहनू गीत दिंदा सी, मतलब इस गल च कोई फुकरी नहीं गी, पर सुर मेरे लई मस्ट आ, मैं सुरीले लोकां नाल ही काम कीता, मेरे तो बेसुरे ना सुने जांदे ने ना मेरे तो बेसुरियां नू गाने दित्ते जांदे ने, कदे ना कदे कोई ना कोई कितने गलती होगी होगी किसी यारी दोस्ती च दिता जाता, पर मैं बहुत इस गल च पक्का सी। okay. और पैसे पूसे की कोई एड्डी गल नहीं सी हुंदी, पैसा तो नहीं मैं कदे मुख रखिया, यारी दोस्ती च भी लै जांदे सी गीत, बहुत सारे बंदे इहो जिहे भी सी जदों बाद च स्टार बन गए तो उन्होंने बड़ी मदद की मेरी पैसे दे हिसाब नाल भी, बहुत सारे इहो जिहे भी सी जिन्हां ने नहीं की मदद है ना, और परमात्मा की मेहर भी रही है कदे मैं इदां दा आपदे आप नूं विचारा जिहा शो नहीं किया कि मेरी तो जी मदद नहीं की, जिवें आपां अजकल देखदे आं
ਸਾਡੀ ਪੀੜ੍ਹੀ ਦੇ ਬਹੁਤ ਸਾਰੇ ਗਾਇਕਾਂ ਦੀਆਂ ਇੰਟਰਵਿਊਆਂ ਆਉਂਦੀਆਂ ਨੇ ਨਾ ਕਿ ਫਲਾਨੇ ਨੇ ਮੈਨੂੰ ਗੀਤ ਨਹੀਂ ਦਿੱਤਾ, ਪੈਸੇ ਨਹੀਂ ਦਿੱਤੇ, ਫਲਾਨੇ ਨੇ ਐਂ ਨਹੀਂ ਕੀਤਾ। ਮੇਰਾ ਉੱਦਾਂ ਦਾ ਹਿਸਾਬ ਹੈ ਨਹੀਂ ਗਾ, ਮਤਲਬ ਰੋਣ ਪਿੱਟਣ ਜੇ ਵਾਲਾ, ਵੀ ਅਸੀਂ ਮਾਣ ਨਾਲ ਹੀ ਰਹੇ ਹਾਂ ਜ਼ਿੰਦਗੀ ਦੇ ਵਿੱਚ, ਹੈ ਨਾ। ਅਤੇ ਪਰ ਗੱਲ ਇਹ ਸੀ ਕਿ ਅਸੀਂ ਉਹ ਸਮਾਂ ਦੇਖਿਆ ਜਦੋਂ 50-50 ਲੱਖ ਕੈਸਟ ਵੀ ਕੀ ਹੈ, ਟਰੱਕ ਭਰ ਕੇ ਕੈਸਟ ਆਉਂਦੀ ਹੁੰਦੀ ਸੀ। ਬਠਿੰਡੇ ਸਾਡੇ ਮਿਊਜ਼ਿਕ ਕੰਪਨੀਆਂ ਸੀਗੀਆਂ ਜਿਹੜੀਆਂ, ਬਠਿੰਡੇ ਸਾਡੇ ਮਿਊਜ਼ਿਕ ਸ਼ੋਪ ਸੀਗੀਆਂ, ਤਾਂ ਸੁਬਾਹ ਜਦੋਂ ਕੈਸਟ ਰਿਲੀਜ਼ ਹੋਣੀ ਹੁੰਦੀ ਤਾਂ ਜਿਹੜੇ ਛੋਟੇ ਮੋਟੇ ਡੀਲਰ ਹੁੰਦੇ ਸੀ ਆਸ ਪਾਸ ਦੇ, ਉਹ ਝੋਲੇ ਲੈ ਕੇ ਬੈਠੇ ਹੁੰਦੇ ਸੀ ਕਿ ਫਲਾਨੇ ਸਿੰਗਰ ਦੀ ਕੈਸਟ ਆਉਣੀ ਆ, ਔਰ ਉਹ ਕੈਸਟ ਆ ਜਿਹੜੀ ਉਹ ਟਰੱਕਾਂ ਦੇ ਟਰੱਕ ਭਰ ਕੇ ਆਉਂਦੀ ਸੀ। ਜਿੱਦਾਂ ਇਸ਼ਕੇ ਦੀ ਮਾਰ ਰਾਣੀ ਰਣਦੀਪ ਦੀ ਕੈਸਟ ਮੈਂ ਪੇਸ਼ ਕੀਤੀ, ਜਾਂ ਅਮਰਿੰਦਰ ਗਿੱਲ ਦੀ ਇੱਕ ਵਾਅਦਾ, ਜਾਂ ਹੰਸਰਾਜ ਹੰਸ ਹੁਰਾਂ ਦੀ ਚੋਰਨੀ, ਹੈ ਨਾ, ਜਾਂ ਹੋਰ ਬਹੁਤ ਵੱਡੀਆਂ ਕੈਸਟਾਂ ਉਸ ਸਮੇਂ ਦੌਰਾਨ, ਚਾਹੇ ਉਹ ਰਣਜੀਤ ਮਣੀ ਦੀਆਂ ਸੀ, ਚਾਹੇ ਦਵਿੰਦਰ ਕੋਹਿਨੂਰ ਦੀਆਂ, ਚਾਹੇ ਮੇਜਰ ਰਾਜਸਥਾਨੀ ਦੀਆਂ, ਹੈ ਨਾ, ਚਾਹੇ ਸੁਰਜੀਤ ਬਿੰਦਰਖੀਆ ਸਾਹਿਬ, ਹਰਭਜਨ ਮਾਨ, ਸਰਦੂਲ ਸਿਕੰਦਰ, ਅਸੀਂ ਉਹ ਸਮਾਂ ਦੇਖਿਆ ਜਦੋਂ ਫੇਕ ਵਿਊ ਨਹੀਂ ਸੀ ਹੁੰਦੇ, ਯੂਟਿਊਬ ਨਹੀਂ ਸੀ ਹੁੰਦੀ, ਉੱਥੇ ਇੱਕ ਗਾਣਾ ਨਹੀਂ ਸੀ ਚੱਲਦਾ ਹੁੰਦਾ, ਪੂਰੀ ਕੈਸਟ ਹੀ ਹਿੱਟ ਹੁੰਦੀ ਹੁੰਦੀ ਸੀ, ਹੈ ਨਾ। ਅਤੇ ਉਹ ਸਾਰਾ ਸਮਾਂ ਵੀ ਦੇਖਿਆ ਸੀ ਅਸੀਂ, ਉਹ ਇੱਜ਼ਤ ਵੀ ਮਾਣੀ ਜਿਹੜੀ ਸਰੋਤਿਆਂ ਨੇ, ਕੰਪਨੀਆਂ ਨੇ, ਗਾਇਕਾਂ ਨੇ ਸਾਨੂੰ ਦਿੱਤੀ। ਹੁਣ ਤੁਸੀਂ ਸੋਚ ਕੇ ਦੇਖੋ ਕਿ ਤੁਹਾਡੇ ਸਾਹਮਣੇ ਮੈਂ ਗੱਲ ਦੱਸ ਰਿਹਾ ਕਿ ਟੀਜ਼ਰੀ ਨੇ ਮੈਨੂੰ ਫੋਨ ਕਰਕੇ ਬੁਲਾਇਆ ਔਰ ਮੈਨੂੰ ਟਿਕਟ ਭੇਜੀ ਔਰ ਬੰਬੇ ਮੈਨੂੰ ਰੱਖਿਆ, ਮੈਨੂੰ ਕਾਰ ਦਿੱਤੀ, ਡਰਾਈਵਰ ਹੁੰਦਾ ਸੀ, ਉਹ ਸਾਰਾ ਮਾਹੌਲ ਅਸੀਂ ਬਹੁਤ ਪਹਿਲਾਂ ਦੇਖ ਲਿਆ। ਸੋ ਅੱਜ ਜਦੋਂ ਸੋਰੀ ਤੁਹਾਡੀ ਗੱਲ, ਅੱਜ ਜਦੋਂ ਹੁਣ ਜਿਹੜੇ ਗਾਇਕ ਜਾਣਦੇ ਨੇ, ਮਿਲਦੇ ਆ, ਬੜੀ ਇੱਜ਼ਤ ਕਰਦੇ ਆ, ਪੈਰੀਂ ਹੱਥ ਲਾ ਕੇ ਵੀ ਮਿਲਦੇ ਆ, ਹੁਣ ਮੇਰਾ ਉਹਨਾਂ ਨੂੰ ਪਤਾ ਹੈ ਮੈਂ ਗੀਤਕਾਰ ਹਾਂ, ਅੱਜ ਵੀ ਮੈਂ ਗੀਤ ਲਿਖਦਾ, ਆਪਦੀ ਫਿਲਮ ਦੇ ਵੀ ਗੀਤ ਲਿਖਦਾ, ਹੋਰਾਂ ਦੀਆਂ ਫਿਲਮਾਂ ਖਾਤਰ ਵੀ ਮੇਰੇ ਤੋਂ ਗੀਤ ਲਿਖਾ ਲੈਂਦੇ ਨੇ ਦੂਜੇ ਮਿਊਜ਼ਿਕ ਡਾਇਰੈਕਟਰ ਡਾਇਰੈਕਟਰ, ਪਰ ਅੱਜ ਮੈਂ ਇਹ ਗੱਲ ਕਹਿੰਦਾ ਚੰਗਾ ਨਹੀਂ ਲੱਗਦਾ ਕਿਸੇ ਨੂੰ ਕਿ ਯਾਰ ਮੇਰਾ ਗੀਤ ਗਾਓ, ਉਹਨਾਂ ਨੂੰ ਪਤਾ ਹੀ ਹੈ ਜੇ ਉਹਨਾਂ ਨੂੰ ਜ਼ਰੂਰਤ ਹੋਊਗੀ ਤਾਂ ਉਹ ਆਪ ਹੀ ਕਹਿ ਦੇਣਗੇ। ਜੀ, ਸੋ ਜਿਵੇਂ ਹੁਣ ਅਸੀਂ ਗੀਤਕਾਰੀ ਦੀ ਗੱਲ ਕਰ ਰਹੇ ਹਾਂ ਚਾਹੇ ਗਾਇਕਾਂ ਦੀ ਗੱਲ ਕਰ ਰਹੇ ਹਾਂ, ਤਾਂ ਮੈਂ ਨਾ ਇੱਥੇ ਸਰ ਮਰਹੂਮ ਸਿੰਗਰ ਸਿੱਧੂ ਮੂਸੇਵਾਲ ਦੀ ਗੱਲ ਜ਼ਰੂਰ ਕਰਨਾ ਚਾਹਾਂਗੀ। ਬਹੁਤ ਟਾਈਮ ਪਹਿਲਾਂ ਤੁਹਾਡੀ ਇੱਕ ਇੰਟਰਵਿਊ ਸੀ ਅਤੇ ਤੁਸੀਂ ਉਸ ਚੀਜ਼ ਦੇ ਵਿੱਚ ਕਿਹਾ ਕਿ ਤੁਸੀਂ ਸਿੱਧੂ ਨੂੰ ਸੁਣਦੇ ਹੋ, ਤੁਹਾਨੂੰ ਉਹਨਾਂ ਦੇ ਗੀਤ ਪਸੰਦ ਨੇ, ਉਹਨਾਂ ਦੇ ਜੋ ਲਹਿਜਾ ਜੋ ਉਸ ਤਰੀਕੇ ਦੇ ਨਾਲ ਗੀਤ ਲਿਖਿਆ ਜਾਂਦਾ ਉਹ ਬਿਲਕੁਲ ਸਹੀ ਤਰੀਕੇ ਨਾਲ ਲਿਖਿਆ ਜਾਂਦਾ ਹੈ। ਜਿੱਥੇ ਬਹੁਤ ਸਾਰੇ ਇੰਡਸਟਰੀ ਵਿੱਚ ਇਹ ਚੀਜ਼ਾਂ ਹੁੰਦੀਆਂ ਸੀ ਕਿ ਨਹੀਂ ਜੀ ਗਾਣੇ ਨਹੀਂ ਉਹਨਾਂ ਦੇ ਵਧੀਆ, ਹਾਲਾਂਕਿ ਹੁਣ ਚਲੋ ਬੜੀ ਸਪੋਰਟ ਲੋਕ ਉੱਠ ਕੇ ਵੀ ਅੱਗੇ ਆ ਰਿਹਾ, ਪਰ ਤੁਸੀਂ ਉਸ ਟਾਈਮ 'ਤੇ ਸਪੋਰਟ ਦਿਖਾਈ ਸੀ ਉਹਨਾਂ ਦੇ ਲਈ, ਉਹਨਾਂ ਦੇ ਗੀਤਾਂ ਦੀ ਤਾਰੀਫ ਕੀਤੀ ਸੀ ਜਦੋਂ ਕਿ ਉਹ ਸੀ, ਉਸ ਚੀਜ਼ 'ਤੇ ਤੁਸੀਂ ਸਰ ਕੁਛ ਕਹਿਣਾ ਚਾਹੋ? ਮੇਰੀ ਜਿਹੜੀ ਸਮਝ ਆ ਨਾ ਸਿੱਧੂ ਮੂਸੇਵਾਲੇ ਦੇ ਗੀਤਾਂ ਦੀ ਪ੍ਰਸ਼ੰਸਾ ਕਰਨ ਪਿੱਛੇ ਕਾਰਨ ਆ ਨਾ ਜਿਹੜਾ, ਉਹ ਇਹ ਸੀ ਕਿ ਗੀਤਕਾਰੀ ਦਾ ਨਾ ਇੱਕ ਅਸੂਲ ਹੁੰਦਾ, ਇੱਕ ਤੋਲ ਤੁਕਾਂਤ ਹੁੰਦਾ, ਇੱਕ ਰਦੀਫ ਕਾਫੀਆ ਹੁੰਦਾ, ਉਹਦੇ ਅਧੀਨ ਹੀ ਗੀਤ ਲਿਖੇ ਜਾਂਦੇ ਨੇ, ਉਹ ਸਿੱਖਣਾ ਪੈਂਦਾ ਉਸਤਾਦਾਂ ਤੋਂ। ਗਜ਼ਲ ਵੀ ਉਹਦੇ ਅਧੀਨ ਹੀ ਲਿਖੀ ਜਾਂਦੀ ਹੈ, ਗੀਤ ਵੀ ਲਿਖੇ ਜਾਂਦੇ ਨੇ। ਸਾਡੇ ਬਹੁਤੇ ਗੀਤਕਾਰਾਂ ਨੂੰ, ਗਾਇਕਾਂ ਨੂੰ ਉਹ ਨਹੀਂ ਆਉਂਦੇ, ਇਸ ਕਰਕੇ ਸਾਡੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਵੀ ਨਹੀਂ ਪਤਾ ਇਸ ਗੱਲ ਦਾ। ਉਹ ਜਿਹੜੀ ਗੱਲ ਉਹਨਾਂ ਨੂੰ ਸਿੱਧੂ ਦੀ ਚੰਗੀ ਨਹੀਂ ਲੱਗਦੀ ਸੀ, ਉਹ ਸਿੱਧੂ ਦੇ ਵਿਸ਼ੇ ਹੋ ਸਕਦੇ ਨੇ ਕਿ ਜੀ ਉਹ ਫੁਕਰਾ ਪੰਥੀ ਦਿਖਾਉਂਦਾ ਸੀ, ਜਾਂ ਉਹ ਹਥਿਆਰਾਂ ਦੀ ਗੱਲ ਕਰਦਾ ਸੀ, ਜਾਂ ਉਹ ਆਹ ਕਰਦਾ ਸੀ, ਜਾਂ ਉਹ ਕਰਦਾ ਸੀ, ਉਹਨਾਂ ਨੂੰ ਰੂਪਕ ਪੱਖ ਨਹੀਂ ਪਤਾ ਸੀ ਕਿ ਯਾਰ ਜਿਸ ਤਰੀਕੇ ਦੀ ਉਹਦੀ ਸ਼ਬਦ ਜੜਤ ਸੀ, ਜਿਸ ਤਰੀਕੇ ਨਾਲ ਉਹ ਤੋਲ ਤੁਕਾਂਤ ਨੂੰ ਮਿਲਾਉਂਦਾ ਸੀ, ਜਿਵੇਂ ਉਹ ਬਹਿਰ ਵਜਨ ਰਦੀਫ ਕਾਫੀਆ ਸਹੀ ਸੀ ਜਿਹੜਾ ਉਹਦੇ ਗੀਤਾਂ ਦਾ, ਇਹ ਉਹਦੀ ਪ੍ਰਸ਼ੰਸਾ ਕਰਨ ਯੋਗ ਗੱਲ ਆ। ਬੇਸ਼ੱਕ ਉਹ ਅੰਗਰੇਜ਼ੀ ਦਾ ਸ਼ਬਦ ਵੀ ਵਰਤਦਾ ਸੀ ਤਾਂ ਉਹਦੀ ਜੜਤ ਆ ਨਾ ਜਿਹੜੀ ਉਸ ਮਤਲਬ ਸਹੀ ਹੁੰਦੀ ਸੀ। ਹੁਣ ਮੇਰੀ ਪ੍ਰੋਬਲਮ ਕੀ ਆ, ਤੁਸੀਂ ਜਿੰਨਾ ਮਰਜ਼ੀ ਹਿੱਟ ਗਾਣਾ ਹੋਵੇ, ਜੇ ਉਹ ਲਿਖਤੀ ਰੂਪ ਦੇ ਵਿੱਚ ਸਹੀ ਨਹੀਂ ਲਿਖਿਆ ਗਿਆ ਮੈਂ ਨਹੀਂ ਸੁਣ ਸਕਦਾ। ਮੈਂ ਗਾਣਾ ਲਾਉਣਾ ਸ਼ੁਰੂ ਕਰਦਾ, ਉਹ ਦੂਜੇ ਲਾਈਨ 'ਚ ਜਾ ਕੇ ਸ਼ਬਦ ਗੜਬੜ ਹੋ ਜਾਂਦੇ ਆ, ਤੀਜੀ 'ਚ ਹੋਰ ਗੜਬੜ ਹੋ ਜਾਂਦੇ ਆ, ਮੈਂ ਕਹਿੰਦਾ ਯਾਰ ਬੰਦ ਕਰ ਦੇ। ਜਿਵੇਂ ਇੱਕ ਬੇਸੁਰਾ ਨਹੀਂ ਮੈਂ ਸੁਣ ਸਕਦਾ, ਉਵੇਂ ਮੈਂ ਗਲਤ ਲਿਖਿਆ ਗਾਣਾ ਵੀ ਨਹੀਂ ਸੁਣ ਸਕਦਾ। ਜਿੱਦਾਂ ਜਿਹੜੇ ਸਾਡੇ ਉਸਤਾਦ ਗਵਈਏ ਨੇ, ਚੰਗੇ ਗਾਇਕ ਵੀ ਆ, ਚੰਗੇ ਗੀਤਕਾਰ ਵੀ ਆ, ਉਹ ਸਾਰਾ ਕੁਛ ਸਹੀ ਲਿਖਦੇ ਨੇ। ਜਿੱਦਾਂ
सतेंद्र सरताज साहब ने उन्होंने गीत लिखती रूप च भी सही ने, जिहड़ा भी कलाम वह गाँवते ने वो गायकी भी है जिहड़े वो सुर च ने। इस तरीके नाल सिद्धू होर वनगी दे गीत जरूर गाँवदा सी पर जिहड़ी उहदी जड़त सी ना शब्द जड़त वह बहुत प्रभावशाली सी, इस कारण ही वह हिट होया। लख उहदा विरोध होया इहदे बावजूद भी वह सुनिया जांदा सी, फिर हौली हौली वह उन्हां विषयां ते आ गया 295 ਜਾਂ ਜਿਹੜਾ ਉਹਦੇ ਜਾਣ ਤੋਂ ਬਾਅਦ ਗੀਤ ਆਇਆ SYL, ਉਹਨੇ ਵਿਸ਼ੇ ਵੀ ਚੇਂਜ ਕਰ ਲਏ। ਮੈਂ ਜਦੋਂ ਉਹਨੂੰ ਮਿਲਿਆ ਉਹਦਾ ਮੈਨੂੰ ਫੋਨ ਆਇਆ ਆਪ, ਉਹ ਜੋਰਾ ਦਾ ਬਹੁਤ ਵੱਡਾ ਫੈਨ ਸੀ, ਜੋਰਾ ਦਾ ਸਨੰਬਰੀਆ ਦਾ, ਖਾਸ ਕਰਕੇ ਉਹਦੇ ਡਾਇਲੋਗਾਂ ਦਾ, ਤੋ ਮੇਰੇ ਲਿਖੇ ਹੋਏ ਡਾਇਲੋਗ ਉਹਨੇ ਆਪਣੇ ਗਾਣਿਆਂ 'ਚ ਵੀ ਯੂਜ਼ ਕੀਤੇ ਸੀ। ਅਤੇ ਉਹ ਮੈਨੂੰ ਕਹਿੰਦਾ ਕਿ ਬਾਈ ਮੈਨੂੰ ਬਹੁਤ ਪਸੰਦ ਆ ਜੋਰਾ, ਮੈਂ ਬਹੁਤ ਉਹਦੇ ਡਾਇਲੋਗ ਸੁਣਦਾ ਅਤੇ ਆਪਾਂ ਕੰਮ ਕਰਨਾ ਤੁਹਾਡੇ ਨਾਲ, ਹੈ ਨਾ। ਤਾਂ ਮੈਂ ਗਿਆ ਉਹਦੇ ਕੋਲ ਪਿੰਡ, ਅਤੇ ਉਦੋਂ ਮੈਂ ਉਹਨੂੰ ਇਹ ਗੱਲ ਪੁੱਛੀ ਕਿ ਯਾਰ ਤੈਨੂੰ ਇਹ ਸਮਝ ਕਿਵੇਂ ਆ, ਕਿਉਂਕਿ ਤੇਰੀ ਜਿਵੇਂ ਉਮਰ ਆ ਜਾਂ ਜਿਹੋ ਜਿਹੇ ਵਿਸ਼ੇ ਦੇ ਤੂੰ ਗੀਤ ਲਿਖਦਾ, ਇਹ ਵੱਡੇ ਵੱਡੇ ਜਿਹੜੇ ਸੋ ਕਾਲਡ ਉਸਤਾਦ ਗਵਈਏ ਵੀ, ਹੈ ਨਾ, ਜਿਨ੍ਹਾਂ ਨੂੰ ਉਸਤਾਦ ਜੀ ਵੀ ਕਹਿੰਦੇ ਆ ਸਾਡੀ ਯੰਗ ਜਨਰੇਸ਼ਨ, ਉਹਨਾਂ ਨੂੰ ਵੀ ਇਹ ਕਈ ਵਾਰ ਨਹੀਂ ਸਮਝ, ਉਹ ਕੱਚਾ ਤੱਤ ਜਾਂਦੇ ਆ, ਪਰ ਤੇਰੀ ਸ਼ਬਦ ਜੜਤ ਆ ਜਿਹੜੀ ਉਹ ਬਹੁਤ ਕਮਾਲ ਦੀ ਹੈ। ਤਾਂ ਉਹਨੇ ਮੈਨੂੰ ਕਿਹਾ, ਕਹਿੰਦਾ ਬਾਈ ਜੀ ਮੈਂ ਨਾ ਢਾਡੀਆਂ ਨੂੰ ਬਹੁਤ ਸੁਣਦਾ ਸੀ ਨਿੱਕਾ ਹੁੰਦਾ, ਸ਼ੁਰੂ ਤੋਂ ਨਾ ਮੈਂ ਢਾਡੀ ਵਾਰਾਂ ਇਹ ਸੁਣਦਾ ਰਿਹਾ, ਹੁਣ ਢਾਡੀ ਵਾਰਾਂ ਸਾਰੀਆਂ ਜਿਹੜੀਆਂ ਉਹ ਉਸਤਾਦ ਲੋਕਾਂ ਦੀਆਂ ਹੀ ਲਿਖੀਆਂ ਹੁੰਦੀਆਂ ਨੇ, ਹੈ ਨਾ, ਉਹ ਜਿਹੜੇ ਰਾਈਟਰ ਹੋਏ ਆ ਬਾਬੇ ਸਾਡੇ ਉਹ ਸਾਰੇ ਹੀ ਮਹਾਰਥੀ ਹੋਏ ਆ, ਉਸ ਕਰਕੇ ਉਹਨਾਂ ਦਾ ਵੀ ਜਿਹੜਾ ਸੀਗਾ ਉਹ ਛੰਦ ਹਰ ਚੀਜ਼ ਉਹਦੀ ਤੋਲ ਤਕਾਂਤ ਬਹਿਰ ਵਜਨ 'ਚ ਉਹ ਸਹੀ ਹੁੰਦੀਆਂ ਸੀ। ਹੁਣ ਜਿਹੜੇ ਬੰਦੇ ਨੇ ਉਹ ਸੁਣ ਸੁਣ ਕੇ ਸਿੱਖਿਆ ਲਿਖਣਾ, ਉਹਦੇ 'ਤੇ ਫਿਰ ਪ੍ਰਭਾਵ ਹੋਣਾ ਕੁਦਰਤੀ ਹੈ। ਮੇਰੀ ਸਿੱਧੂ ਦੀ ਪ੍ਰਸ਼ੰਸਾ ਕਰਨ ਦਾ ਕਾਰਨ ਇਹ ਸੀ, ਮੈਂ ਉਦੋਂ ਵੀ ਇਹ ਗੱਲ ਕਹੀ ਸੀ, ਉਦੋਂ ਤਾਂ ਸਿੱਧੂ ਜਿਉਂਦਾ ਸੀ, ਕਿ ਉਹਦੇ ਵਿਸ਼ਿਆਂ ਬਾਰੇ ਤੁਸੀਂ ਬਹਿਸ ਕਰ ਸਕਦੇ ਹੋ ਕਿ ਆਹ ਵਿਸ਼ਾ ਜਿਹੜਾ ਉਹ ਸਹੀ ਨਹੀਂ, ਹੈ ਨਾ। ਪਰ ਜਦੋਂ ਉਹ ਗੀਤ ਇਹ ਵੀ ਲਿਖਦਾ ਕਿ ਗੱਭਰੂ 'ਤੇ ਕੇਸ ਜਿਹੜਾ ਸੰਜੇ ਦੱਤ 'ਤੇ, ਤਾਂ ਜੜ ਦਿੰਦਾ, ਮਤਲਬ ਜਿਹਨੂੰ ਹੁਣ ਆਮ ਬੰਦਾ ਪਤਾ ਕੀ ਕਹਿੰਦਾ ਹੁੰਦਾ ਸੀ, ਭਾਈ ਕਿਆ ਜੜਦਾ ਯਾਰ ਸ਼ਬਦ, ਕੋਕੇ ਜੜ ਦਿੰਦਾ। ਹੁਣ ਕੋਕੇ ਜੜਨ ਦਾ ਤੁਹਾਨੂੰ ਬੇਸ਼ੱਕ ਨਾ ਪਤਾ ਹੋਵੇ ਕਿ ਕਿਉਂ ਜੜੇ ਜਾਂਦੇ ਆ ਕੋਕੇ, ਪਰ ਜਿਨ੍ਹਾਂ ਨੂੰ ਸ਼ਾਇਰੀ ਦੀ ਸਮਝ ਆ, ਸ਼ਾਇਰੀ ਦੇ ਅਸੂਲਾਂ ਦੀ ਸਮਝ ਆ, ਹੈ ਨਾ, ਸ਼ਾਇਰੀ ਦਾ ਵੀ ਇੱਕ ਫਾਰਮੂਲਾ ਹੁੰਦਾ, ਜਿੱਦਾਂ ਸਵਾਲਾਂ ਦਾ ਅਲਜਬਰੇ ਦਾ ਫਾਰਮੂਲਾ ਹੁੰਦਾ ਨਾ, 2+2, ਹੈ ਨਾ, ਬਰਾਬਰ ਜੇ ਆਪਾਂ ਕਹੀਏ ਵੀ 2+2=4, ਸ਼ਾਇਰੀ ਦੇ ਵੀ ਸ਼ਬਦਾਂ ਦੀ ਜੜਤਾ ਜਿਹੜੀ ਉਹ ਐਂ ਹੁੰਦੀ ਹੈ। ਇਸ ਕਰਕੇ ਸਾਡੇ ਆਮ ਸਰੋਤਿਆਂ ਨੂੰ ਸਿੱਧੂ ਪਸੰਦ ਆਉਂਦਾ ਸੀ ਕਿ ਯਾਰ ਕਿਆ ਜੜਦਾ ਗੱਲ ਨੂੰ, ਇਹ ਗੱਲ ਮੈਂ ਉਸ ਵਕਤ ਕੀਤੀ ਸੀ। ਔਰ ਮੈਂ ਹਮੇਸ਼ਾ ਹੀ ਇਹ ਗੱਲ ਕਹਿਣਾ ਹੁੰਦਾ ਕਿ ਜਿਹੜੇ ਗੀਤਕਾਰ 'ਚ ਇਹ ਗੱਲ ਹੈ ਨਹੀਂ ਕਿ ਉਹਨੂੰ ਮੈਂ ਸੁਣ ਨਹੀਂ ਸਕਦਾ, ਅਤੇ ਜਿਹੜਾ ਬੇਸੁਰਾ ਗਾਉਂਦਾ ਉਹਨੂੰ ਵੀ ਮੈਂ ਸੁਣ ਨਹੀਂ ਸਕਦਾ, ਹਿੱਟ ਜਿੰਨਾ ਮਰਜ਼ੀ ਹੋਇਆ ਫਿਰ ਜੀ। ਸੋ ਹੁਣ ਇੰਡਸਟਰੀ ਦੀ ਅਸਰ ਝਾਤ ਮਾਰੀਏ ਤਾਂ ਕਿਤੇ ਨਾ ਕਿਤੇ ਬੜਾ ਸਨਾਟਾ, ਬੜੀ ਸ਼ਾਂਤੀ ਅਜੇ ਵੀ ਆ, ਕਿ ਜਿਵੇਂ ਕਹਿੰਦੇ ਕਿ ਨਜ਼ਰ ਹੀ ਲੱਗ ਗਈ ਸਰ ਇੰਡਸਟਰੀ ਨੂੰ ਇਸ ਟਾਈਮ 'ਤੇ, ਕਿ ਹਾਂ ਪੂਰੀ ਸ਼ਾਂਤ ਪਈ ਆ, ਕੁਛ ਵੀ ਜਿਹੜਾ ਉਹਨੀ ਚਹਿਲ ਪਹਿਲ ਨਹੀਂ ਆ ਰਹੀ, ਲੋਕਾਂ ਦੇ ਵਿੱਚ ਉਨੀ ਖੁਸ਼ੀ ਦੇਖਣ ਨੂੰ ਹੀ ਨਹੀਂ ਮਿਲ ਰਹੀ। ਹਾਲ ਹੀ ਦੇ ਵਿੱਚ ਗੈਰੀ ਸੰਧੂ ਨੇ ਇੱਕ ਲਾਈਵ ਸ਼ੋਅ ਦੇ ਦੌਰਾਨ ਇਹ ਚੀਜ਼ ਕਹੀ ਕਿ ਸਿੱਧੂ ਨੇ ਜਾਂਦੇ ਜਾਂਦੇ ਸਭ ਨੂੰ ਠੱਪ ਕਰਤਾ, ਕਿ ਬਿਲਕੁਲ ਇੰਡਸਟਰੀ ਬੈਠ ਗਈ ਆ। ਇਹ ਚੀਜ਼ ਕਿਵੇਂ ਦੇਖ ਰਹੇ ਹੋ ਇੰਡਸਟਰੀ ਦੇ ਵਿੱਚ, ਕਿ ਉਹ ਰੌਣਕ ਵਾਪਸ ਆਏਗੀ, ਚਾਹੇ ਕੀ ਬੀਤ ਰਹੀ ਆ ਸਾਰਿਆਂ ਦੇ ਉੱਪਰ, ਉਹ ਚੀਜ਼ਾਂ ਦੇ ਵਿੱਚੋਂ ਨਿਕਲ ਪਾਉਣਗੇ ਜਾਂ ਫਿਰ ਅਜੇ ਇੱਕ ਲੰਬਾ ਟਾਈਮ ਲੱਗੇਗਾ ਸਭ ਨੂੰ ਸੰਭਲਣ ਦੇ ਵਿੱਚ? ਅਸਲ ਦੇ ਵਿੱਚ ਸਿੱਧੂ ਦੇ ਜਾਣ ਤੋਂ ਬਾਅਦ ਦਾ ਜਿਹੜਾ ਸੰਨਾਟਾ ਉਹ ਇਸ ਗੱਲ ਦਾ ਗਵਾਹ ਹੈ ਕਿ ਆਪਦੇ ਵਰਗਾ ਉਹ ਇਕੱਲਾ ਹੀ ਸੀ। ਬਿਲਕੁਲ, ਜੇ ਉਹਦੇ ਵਰਗਾ ਹੋਰ ਹੁੰਦਾ ਕੋਈ ਜਾਂ ਉਹਦੇ ਵਰਗੇ ਹੋਰ ਗਾਇਕ ਹੁੰਦੇ ਤਾਂ ਇਹ ਸੰਨਾਟਾ ਨਹੀਂ ਸੀ ਪੈਦਾ ਹੋਣਾ, ਕਿਉਂਕਿ ਸਾਰਿਆਂ ਨੂੰ ਐਂ ਹੋਣਾ ਸੀ ਵੀ ਸਾਡੇ ਕੋਲ 10-15-20 ਗਾਇਕ ਇਹੋ ਜਿਹੇ ਨੇ, ਸਾਡੇ ਕੋਲ ਬਹੁਤ ਸਾਰੇ ਗੀਤਕਾਰ ਇਹੋ ਜਿਹੇ ਨੇ, ਇਸ ਕਰਕੇ ਜੇ ਇਕੱਲਾ ਸਿੱਧੂ ਚਲਾ ਗਿਆ ਤਾਂ ਕੋਈ ਗੱਲ ਨਹੀਂ, ਆਹ ਤਾਂ ਹੈਗੇ ਆ। ਇੱਥੋਂ ਹੀ ਇਹ ਗੱਲ ਪਤਾ ਲੱਗਦੀ ਹੈ ਕਿ ਜਿਵੇਂ ਉਰਦੂ ਦਾ ਇੱਕ ਸ਼ੇਰ ਆ ਕਿ ਵਿਛੜਾ ਕੁਛ ਇਸ ਅਦਾ ਸੇ ਕਿ ਮੌਸਮ ਬਦਲ ਗਏ, ਇੱਕ ਸ਼ਖਸ ਸਾਰੇ ਸ਼ਹਿਰ ਕੋ ਤਨਹਾ ਕਰ ਗਿਆ, ਮਤਲਬ ਇੱਕ ਬੰਦੇ ਦਾ ਜਾਣਾ ਜਦੋਂ ਸ਼ਹਿਰ ਨੂੰ ਖਾਲੀ ਕਰ ਜਾਂਦਾ
ਤਾਂ ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਉਹ ਇਸ ਇੱਕ ਬੰਦੇ ਦੇ ਵਿੱਚ ਕਿੰਨੀ ਤਾਕਤ ਸੀ, ਉਸ ਬੰਦੇ ਦੇ ਵਿੱਚ ਕਿੰਨਾ ਵੇਗ ਸੀ, ਕਿੰਨਾ ਟੈਲੈਂਟ ਸੀ ਉਹਦੇ 'ਚ। ਕੋਈ ਮਹਿਫਲ ਭਰੀ ਵੀ ਹੁੰਦੀ ਹੈ, ਉਹਦੇ 'ਚ 100 ਬੰਦਾ ਬੈਠਾ ਹੁੰਦਾ, ਇੱਕ ਬੰਦਾ ਉੱਠ ਕੇ ਚਲਿਆ ਜਾਂਦਾ ਤਾਂ 99 ਬੰਦਿਆਂ ਨੂੰ ਮੁੜ ਕੇ ਕੋਈ ਗੱਲ ਨਹੀਂ ਥਿਉਂਦੀ ਕਰਨ ਨੂੰ। ਤਾਂ ਇੱਥੋਂ ਪਤਾ ਲੱਗਦਾ ਕਿ ਉਹ ਜਿਹੜਾ ਇੱਕ ਬੰਦਾ ਉੱਠ ਕੇ ਚਲਾ ਗਿਆ, ਰੌਣਕ ਸਾਰੀ ਉਸੇ ਦੀ ਸੀ। ਬਿਲਕੁਲ। ਸਿੱਧੂ ਇੱਕ ਵਿਅਕਤੀ ਨਹੀਂ ਸੀ, ਇਹ ਮੈਂ ਉਹਦੇ ਜਿਉਂਦੇ ਜੀ ਵੀ ਕਹਿੰਦਾ ਸੀ, ਸਿੱਧੂ ਇੱਕ ਵਰਤਾਰਾ ਸੀ। ਜਿਵੇਂ ਦੀਪ ਸਿੱਧੂ ਇੱਕ ਵਰਤਾਰਾ ਸੀ ਨਾ, ਉਵੇਂ ਸਿੱਧੂ ਮੂਸੇਵਾਲਾ ਵੀ ਇੱਕ ਵਰਤਾਰਾ ਸੀ। ਉਹ ਜਿਹੜੇ ਸਮਿਆਂ 'ਚ ਵਾਪਰਿਆ, ਅਸੀਂ ਉਹਨੂੰ ਵਾਪਰਦਾ ਦੇਖਿਆ, ਉਹਦੀ ਗਾਇਕੀ 'ਤੇ, ਉਹਦੀ ਗਾਇਕੀ ਦੇ ਵਿਸ਼ਿਆਂ 'ਤੇ ਹਜ਼ਾਰਾਂ ਬਹਿਸਾਂ ਹੋ ਸਕਦੀਆਂ ਨੇ, ਪਰ ਉਹਦੀ ਜਿਹੜੀ ਅਹਿਮੀਅਤ ਆ ਉਹਨੂੰ ਤੁਸੀਂ ਘਟਾ ਕੇ ਨਹੀਂ ਦੇਖ ਸਕਦੇ। ਜਿਸ ਤਰ੍ਹਾਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਇੱਕ ਵਰਤਾਰਾ ਸੀਗੇ, ਹੈ ਨਾ, ਜੋ ਉਹਨਾਂ ਨੇ ਗਾਇਆ। ਅਮਰ ਸਿੰਘ ਚਮਕੀਲਾ ਬਾਰੇ ਆਪਾਂ ਲੱਖ ਬਹਿਸਾਂ ਕਰੀ ਜਾਈਏ, ਪਰ ਉਹ ਇੱਕ ਵਰਤਾਰਾ ਸੀ ਜਿਸ ਟਾਈਮ ਉਹ ਬੰਦਾ ਆਇਆ ਔਰ ਗਾਇਆ, ਔਰ ਅੱਜ ਤੱਕ ਵੀ ਉਹਨੂੰ ਕਿਵੇਂ ਸੁਣਿਆ ਜਾਂਦਾ, ਹੈ ਨਾ, ਉਹ ਕੀ ਗਾਉਂਦਾ ਸੀ, ਇਹ ਅਲੱਗ ਗੱਲ ਹੈ। ਸਿੱਧੂ ਵੀ ਇੱਕ ਵਰਤਾਰਾ ਸੀ। ਇਹੋ ਜਿਹੇ ਵਰਤਾਰੇ ਆ ਜਿਹੜੇ ਇਹ ਸਦੀਆਂ 'ਚ 2-4 ਵਾਰ ਕਿਤੇ ਕਿਤੇ ਇੱਕ ਵਾਰ ਵਾਪਰਦੇ ਆ। ਅਸੀਂ ਤਾਂ ਪੰਜਾਬੀ ਆ ਜਿਹੜੇ ਬਹੁਤ ਖੁਸ਼ਕਿਸਮਤ ਆ ਕਿ ਅਸੀਂ, ਮੈਂ ਹੀ ਆਪਦੀ ਜ਼ਿੰਦਗੀ 'ਚ 4-5 ਇਹੋ ਜਿਹੇ ਕਲਾਕਾਰ ਦੇਖ ਲਏ, ਚਾਹੇ ਕੁਲਦੀਪ ਮਾਣਕ ਸਾਹਿਬ ਸੀ, ਚਾਹੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਸੀ, ਚਾਹੇ ਅਮਰ ਸਿੰਘ ਚਮਕੀਲਾ ਸੀ, ਚਾਹੇ ਆਪਣਾ ਸਿੱਧੂ ਮੂਸੇਵਾਲਾ। ਇਹ ਲੋਕ ਆ ਜਿਹੜੇ ਇੱਦਾਂ ਦੇ ਟੈਲੈਂਟਡ ਲੋਕ, ਚਾਹੇ ਉਹ ਗੀਤਕਾਰੀ 'ਚ ਹੋਣ, ਚਾਹੇ ਗਾਇਕੀ 'ਚ ਹੋਣ, ਜਿੰਨਾ ਬੰਦਾ ਦਾ ਟੈਲੈਂਟ ਵੱਡਾ ਹੋਊਗਾ, ਜਿੰਨਾ ਬੰਦੇ ਦੀ ਸ਼ਖਸੀਅਤ ਵੱਡੀ ਹੋਊਗੀ, ਜਿੰਨੀ ਬੰਦੇ ਦੀ ਹਾਜ਼ਰੀ ਵੱਡੀ ਹੋਊਗੀ, ਉਹਦੀ ਫਿਰ ਗੈਰ ਹਾਜ਼ਰੀ ਵੀ ਉਨੀ ਹੀ ਵੱਡੀ ਹੁੰਦੀ ਹੈ। ਜਿਹੜਾ ਬੰਦੇ ਨੇ ਤੁਹਾਡਾ ਦਿਲ ਜਿੱਤ ਕੇ ਰੱਖਿਆ, ਤੇ ਉਹਦੀ ਗੈਰ ਹਾਜ਼ਰੀ 'ਚ ਤੁਹਾਡਾ ਦਿਲ ਰੋਊਗਾ ਵੀ ਸਭ ਤੋਂ ਜ਼ਿਆਦਾ, ਕਿਉਂਕਿ ਉਹਨੇ ਤੁਹਾਡਾ ਦਿਲ ਖੁਸ਼ ਵੀ ਉਹਨੇ ਸਭ ਤੋਂ ਵੱਧ ਕੀਤਾ ਸੀ। ਸਾਡੀ ਜ਼ਿੰਦਗੀ 'ਚ ਵੀ ਐਂ ਹੀ ਹੁੰਦਾ ਪਰਸਨਲੀ, ਕਿ ਕੋਈ ਰਿਸ਼ਤਾ ਇਹੋ ਜਿਹਾ ਹੁੰਦਾ ਜਿਹੜਾ ਸਾਨੂੰ ਬਹੁਤ ਪਿਆਰ ਦਿੰਦਾ। ਜਿੱਦਾਂ ਮੇਰੀਆਂ ਦੋ ਮਾਵਾਂ ਸੀ, ਇੱਕ ਜੰਮਣ ਵਾਲੀ ਮਾਂ, ਇੱਕ ਪਾਲਣ ਵਾਲੀ ਮਾਂ, ਮੈਨੂੰ ਬਹੁਤ ਪਿਆਰ ਮਿਲਿਆ, ਪਰ ਦੁੱਖ ਵੀ ਤਾਂ ਮੈਨੂੰ ਦੂਹਰਾ ਮਿਲਿਆ ਨਾ, ਦੋਨਾਂ ਦੇ ਜਾਣ ਦਾ ਦੁੱਖ ਹੋਇਆ। ਆਮ ਬੰਦੇ ਨੂੰ ਇੱਕ ਮਾਂ ਦੇ ਜਾਣ ਦਾ ਦੁੱਖ ਹੁੰਦਾ। ਇਸ ਕਰਕੇ ਸਿੱਧੂ ਦਾ ਜਾਣਾ ਖਾਲੀ ਕਰ ਗਿਆ। ਸਾਡੇ ਗਾਇਕਾਂ ਕੋਲੇ ਵੀ, ਸਾਡੇ ਲੋਕਾਂ ਕੋਲੇ ਵੀ, ਉਹਨੂੰ ਪਿਆਰ ਕਰਨ ਵਾਲਿਆਂ ਕੋਲੇ ਵੀ, ਔਰ ਉਹਨੂੰ ਨਾ ਪਸੰਦ ਕਰਨ ਵਾਲਿਆਂ ਕੋਲੇ ਵੀ ਹਲੇ ਤੱਕ ਕੋਈ ਗੱਲ ਨਹੀਂ ਗੀ, ਔੜ ਨਹੀਂ ਰਹੀ ਵੀ ਕੀ ਕਰੀਏ, ਹੈ ਨਾ। ਇਹ ਉਹਦੀ ਸ਼ਖਸੀਅਤ ਦਾ ਜਿਹੜਾ ਵਡੱਪਣ ਸੀ, ਕਿ ਉਹਦੇ ਜਾਣ ਤੋਂ ਬਾਅਦ ਅਸੀਂ ਆਹ ਸਾਰਾ ਕੁਛ ਆ ਜਿਹੜਾ ਮਹਿਸੂਸ ਕਰ ਰਹੇ ਹਾਂ। ਸਰ, ਅਗਰ ਸੁਸਾਇਟੀ ਨੂੰ ਛੱਡ ਕੇ ਸਿਰਫ ਫਿਲਮ ਇੰਡਸਟਰੀ ਦੀ ਗੱਲ ਕਰੀਏ, ਤਾਂ ਪਹਿਲਾਂ ਪਰਮੇਸ਼ ਵਰਮਾ 'ਤੇ ਹਮਲਾ ਹੁੰਦਾ ਆ, ਹੁਣ ਜੇ ਏ ਪੀ ਢਿੱਲੋਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਪਰ ਵੀ ਫੋਰਨ ਦੇ ਵਿੱਚ ਹਮਲਾ ਹੋਇਆ ਆ। ਦੀਪ ਸਿੱਧੂ ਜਦੋਂ ਜਿਉਂਦੇ ਸੀ ਤਾਂ ਉਦੋਂ ਇੰਡਸਟਰੀ ਵੱਲੋਂ ਵੀ ਉਨੀ ਸਪੋਰਟ ਨਹੀਂ ਸੀ ਦੇਖਣ ਨੂੰ ਮਿਲ ਰਹੀ, ਬਹੁਤ ਸਾਰੇ ਲੋਕਾਂ ਦੇ ਵੱਲੋਂ ਉਨਾ ਪਿਆਰ ਨਹੀਂ ਸੀ ਮਿਲ ਰਿਹਾ, ਬੜੇ ਸਾਰੇ ਸਵਾਲ ਖੜ੍ਹੇ ਹੋ ਰਹੇ ਸੀ। ਉਹੀ ਚੀਜ਼ ਸਿੱਧੂ ਮੂਸੇਵਾਲਾ ਦੇ ਨਾਲ ਵੀ ਦੇਖਣ ਨੂੰ ਮਿਲੀ ਕਿ ਪਹਿਲਾਂ ਉਨੀ ਸਪੋਰਟ ਨਹੀਂ ਸੀ ਮਿਲ ਰਹੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਸਾਰੇ ਇੰਡਸਟਰੀ ਵਾਲੇ ਲੋਕ ਅੱਗੇ ਆ ਰਹੇ ਨੇ। ਕੀ ਕਹਿ ਸਕਦੇ ਅਸੀਂ ਜੋ ਇੰਡਸਟਰੀ ਦੇ ਵਿਚਲੇ ਲੋਕ ਆ, ਕੀ ਇਹ ਸਾਰੇ ਇਹਨਾਂ ਦੇ ਦੋ ਚਿਹਰੇ ਨੇ, ਜਾਂ ਫਿਰ ਇਹ ਸਿਰਫ ਦੇਖੋ ਦੇਖੀ ਜਿੱਦਣ ਨੂੰ ਹੁਣ ਤੁਰ ਪਏ ਸਾਰੇ ਭੇਡ ਚਾਲ ਵਾਂਗ ਤੁਰ ਪੈਂਦੇ ਆ? ਨਹੀਂ ਬੇਟਾ, ਹਲੇ ਵੀ ਇੰਡਸਟਰੀ ਕੋਈ ਹੱਕ 'ਚ ਨਹੀਂ ਬੋਲੀ ਸਿੱਧੂ ਦੇ, ਦੀਪ ਸਿੱਧੂ ਦੇ ਵੀ ਹੱਕ 'ਚ ਨਹੀਂ ਸੀ ਬੋਲੇ। ਬਹੁਤ ਸਾਰੇ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਦੀਪ ਦਾ ਬਹੁਤ ਵਿਰੋਧ ਕੀਤਾ। ਸਿੱਧੂ ਦਾ ਜੇ ਕਿਸੇ ਨੇ ਉਸ ਟਾਈਮ ਵਿਰੋਧ ਨਹੀਂ ਕੀਤਾ ਤਾਂ ਚਲੋ ਉਹਦੇ ਹੱਕ 'ਚ ਵੀ ਨਹੀਂ ਬੋਲੇ। ਮੈਨੂੰ ਉਹਨਾਂ ਲੋਕਾਂ 'ਤੇ ਬਹੁਤ ਗੁੱਸਾ ਆਉਂਦਾ ਜਿਹੜੇ ਬੰਦੇ ਦਾ ਦੇ ਗੀਤ ਵੀ ਸੁਣਦੇ ਆ, ਰਿਲੀਜ਼ ਵੀ ਕਰਦੇ ਆ ਗੀਤ ਆਪਦੀਆਂ ਕੰਪਨੀਆਂ 'ਚ, ਉਹਦਾ ਨਾਂ ਵੀ ਵਰਤਦੇ ਆ, ਪਰ ਜਦੋਂ ਉਹ ਇਸ ਦੁਨੀਆ ਤੋਂ ਚਲਿਆ ਜਾਂਦਾ ਤਾਂ ਉਹਨਾਂ 'ਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਜੇ ਉਹ ਕਿਸੇ ਇਹੋ ਜਿਹੇ ਕਾਰਨ ਗਿਆ ਹੋਵੇ ਜਿਵੇਂ ਸਿੱਧੂ ਗਿਆ, ਤਾਂ ਇਹਨਾਂ 'ਚ ਇੰਨਾ ਦਮ ਨਹੀਂ ਕਿ ਇਹ ਲਿਖ ਸਕਣ ਕਿ ਆਹ ਜਿਹੜਾ ਵਰਤਾਰਾ ਇਹ ਗਲਤ ਆ ਜਿਹਨੇ ਸਿੱਧੂ ਦੀ ਜਾਨ ਲਈ। ਇਹ ਰੋਂਦੀ ਜੀ ਇੱਕ ਐਂ ਅਤੇ ਇੱਕ ਹੱਥ ਜੇ ਬੰਨ ਕੇ ਹੁੰਦੀ ਹੈ ਨਾ, ਇਮੋਜੀ ਕੀ ਕਹਿੰਦੇ ਆ ਉਹਨੂੰ, ਜਿਹੜੇ ਨਿਸ਼ਾਨ ਜੇ ਹੁੰਦੇ ਆ ਸਾਡੇ, ਉਹ ਪਾ ਕੇ RIP ਲਿਖ ਦਿੰਦੇ ਆ ਨਾ, ਰੈਸਟ ਇਨ ਪੀਸ। ਇਹ ਬਹੁਤ ਬਹੁਤ ਹੀ ਗਲਤ ਕਿਸਮ ਦੀ ਡਰਾਮੇਬਾਜ਼ੀ ਆ। ਇਹ ਕੋਈ ਸਾਨੂੰ ਪਤਾ ਲੱਗ ਜਾਂਦਾ ਕਿ ਤੁਹਾਨੂੰ ਕਿੰਨਾ ਕੁ ਦੁੱਖ ਆ। ਦੀਪ ਸਿੱਧੂ ਗਿਆ ਜਦੋਂ
तो मैं पंजाबी दे जिहड़े वड्डे वड्डे स्टार सी उहदी फोटो पा के हाथ बन्ने वाली इमोजी पाती कली पता ही लगी जांदा वी यार तुहानू किड्डा कु दुख आ उहदे ते है ना। इत्थे दुनिया दे रो रो बुरा हाल हो गया, दीप नू गए नू दसवां महीना शुरू हो गया, असीं अज तक ना रोटी खाधी आ चंगी तरह, ना सानू नींद आउंदी है, है ना, रो रो के साडा बुरा हाल आ, दिन च दस आ रही अज भी रोने आ। और बहुत पंजाबी ने, चल मेरे नाल तां उहदा परसनल रिश्ता सी, होर बहुत लोग ने दुनिया च बैठे जिहड़े उहनू नहीं मिले सी, ते जिहड़े साडे स्टार ने जिहड़े फिल्म इंडस्ट्री दा उह ने उह इक पा के फोटो ते हथ जोड़ के पा के, सिद्धू वेरे भी उन्होंने ऐं कीता, जदों इन्हां दे आपदे ते पैंदी आ उदों इह चुप करके, जदों उन्हां दे धमकी वाला फोन आउंदा इन्हां तों फरौती मंगदे आ ते फरौती दे आउंदे आ, है ना। जे किसी ते अटैक भी हो गया तां उहनूं बहाना थिया जांदा, माड़ा मोटा हुंदा ਉਹ ਗਨਮੈਨ ਲੈ ਕੇ, ਉਹਨੇ ਤਾਂ ਜੀ ਫੋਨ ਨੰਬਰ ਚੇਂਜ ਕਰ ਲਿਆ ਜੀ, ਹੁਣ ਤਾਂ ਉਹ ਫੋਨ ਨਹੀਂ ਚੱਕਦਾ ਜੀ ਕਿਸੇ ਦਾ। ਇਸ ਕਿਸਮ ਲਈ ਇਹ ਸਿਰਫ ਆਪਦੇ ਬਾਰੇ ਸੋਚਦੇ ਨੇ, ਬਹੁਤ ਜ਼ਿਆਦਾ ਇਹ ਮਤਲਬ ਜਿਹੜੇ ਆ ਨਾ ਖੁਦਗਰਜ ਲੋਕ ਨੇ, ਕਿਸੇ ਲਈ ਨਹੀਂ ਖੜ੍ਹੇ ਹੁੰਦੇ, ਨਾ ਇਹਨਾਂ 'ਚ ਕੋਈ ਇੱਕ ਆ, ਹੈ ਨਾ, ਨਾ ਇਹਨਾਂ ਨੇ ਕਿਸੇ ਦੇ ਲਈ ਖੜ੍ਹੇ ਹੋਣਾ, ਹੈ ਨਾ। ਪਰ ਇਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਨੂੰ ਭੁਗਤਣੀਆਂ ਪੈਣਗੀਆਂ। ਸਾਡੀ ਇੰਡਸਟਰੀ ਇੱਦਾਂ ਕਿਉਂ ਆ ਗਿਲ ਸਰ, ਅਗਰ ਦੇਖੀਏ ਵੀ ਇੰਨੇ ਪਾਟੇ ਨੇ ਲੋਕ ਅੰਦਰੋਂ, ਜਦੋਂ ਗੱਲਬਾਤ ਹੁੰਦੀ ਤਾਂ ਕਈ ਵਾਰ ਬੜਾ ਸ਼ੋਅ ਕਰਦੇ, ਅਸੀਂ ਤਾਂ ਬੜਾ ਪਰਿਵਾਰ ਆ, ਸਾਡੇ 'ਚ ਤਾਂ ਬੜਾ ਪਿਆਰ ਆ, ਅਸੀਂ ਤਾਂ ਇੱਕ ਦੂਜੇ ਨਾਲ ਖੜ੍ਹਦੇ ਹਾਂ, ਪਰ ਅੰਦਰਲੀਆਂ ਚੀਜ਼ਾਂ ਦਾ ਦੇਖੀਏ ਤਾਂ ਕਿਤੇ ਨਾ ਕਿਤੇ ਸਪੋਰਟ ਦੀ ਗੱਲ ਆਉਂਦੀ ਆ, ਚਾਹੇ ਪਿਆਰ ਦੀ ਗੱਲ ਆਉਂਦੀ ਆ, ਜਾਂ ਇੱਕ ਦੂਜੇ ਨਾਲ ਖੜ੍ਹਨ ਦੀ ਜਦੋਂ ਗੱਲ ਆਉਂਦੀ ਆ, ਉਦੋਂ ਫਿਰ ਇਹਨਾਂ ਦੀ ਉਹ ਚੀਜ਼ ਕਿਉਂ ਨਹੀਂ ਨਜ਼ਰ ਆਉਂਦੀ? ਇਹਦੇ ਪਿੱਛੇ ਕਾਰਨ ਅਸਲ 'ਚ ਇਹ ਆ ਕਿ ਜਿਹੜਾ ਇਹਨਾਂ ਦਾ ਕੰਮ ਆ ਨਾ ਉਹ ਬਹੁਤ ਜ਼ਿਆਦਾ ਪਰਸਨਲ ਆ, ਗਾਇਕੀ ਇੱਕ ਪਰਸਨਲ ਕੰਮ ਆ, ਇਹਨਾਂ ਦਾ ਸਟਰਗਲ ਵੀ ਪਰਸਨਲ ਹੁੰਦਾ। ਮੰਨ ਲਓ ਮੈਂ ਗਾਇਕ ਬਣਨਾ ਤਾਂ ਮੇਰਾ ਇਹ ਸਾਰਾ ਕੁਛ ਪਰਸਨਲ ਆ, ਮੇਰੀ ਕਿਸੇ ਨੇ ਮਦਦ ਨਹੀਂ ਕਰਨੀ, ਮੇਰੇ ਘਰਦਿਆਂ ਤੋਂ ਜਾਂ ਮੇਰੇ ਕਿਸੇ ਸਕੇ ਭਰਾ ਤੋਂ ਜਾਂ ਕਿਸੇ ਖਾਸ ਦੋਸਤ ਤੋਂ ਇਲਾਵਾ। ਅਤੇ ਇਸ ਕਰਕੇ ਜਿੱਦੇ ਮੈਂ ਬਣ ਗਿਆ ਉਹਦੇ ਮੈਂ ਹਿੱਟ ਗਾਇਕ ਬਣਨ ਦੇ ਨਾਲ ਨਾਲ ਇੱਕ ਖੁਦਗਰਜ ਇਨਸਾਨ ਵੀ ਬਣ ਗਿਆ, ਕਿਉਂਕਿ ਉਹ ਪੂਰਾ ਜਿਹੜਾ ਪਰਸਨਲ ਸਟਰਗਲ ਆ ਨਾ ਜੀ, ਉਹਨੇ ਇੱਕ ਹਿੱਟ ਗਾਇਕ ਦੀ ਸਿਰਜਣਾ ਜਿੱਥੇ ਕੀਤੀ ਉੱਥੇ ਨਾਲ ਦੀ ਨਾਲ ਉਸੇ ਸਫਲਤਾ ਨੇ ਇੱਕ ਖੁਦਗਰਜ ਇਨਸਾਨ ਦੀ ਸਿਰਜਣਾ ਵੀ ਕਰਤੀ, ਕਿ ਉਹ ਕਹਿੰਦਾ ਮੇਰਾ ਕਿਹੜਾ ਕਿਸੇ ਨੇ ਸਾਥ ਦਿੱਤਾ ਸੀ, ਮੈਂ ਕਿਹੜਾ ਕੋਈ ਰਾਜਨੀਤਿਕ ਬੰਦਾ, ਮੈਂ ਤਾਂ ਪੈਸੇ ਕਮਾਉਣੇ ਆ ਅਤੇ ਸਭ ਖਾਤਰ ਗਾਉਣਾ, ਮੈਂ ਤਾਂ ਜੀ ਕਿਸੇ ਦੇ ਹੱਕ 'ਚ ਨਹੀਂ, ਮੈਂ ਤਾਂ ਕਿਸੇ ਦੇ ਵਿਰੋਧ 'ਚ ਨਹੀਂ, ਹੈ ਨਾ, ਵੋਟਾਂ ਹੋਣ, ਕੋਈ ਪੰਜਾਬ ਦਾ ਮਸਲਾ ਹੋਵੇ, ਇਹ ਕਿਸੇ ਦੇ ਹੱਕ 'ਚ ਮਤਲਬ ਲੋਕਾਂ ਦੇ ਨਾਲ ਇਹ ਬਹੁਤ ਘੱਟ ਖੜ੍ਹਦੇ ਆ। ਕਿਸਾਨ ਅੰਦੋਲਨ ਇੱਕ ਇਹੋ ਜਿਹਾ ਅੰਦੋਲਨ ਸੀ ਜਿੱਥੇ ਉਹ ਘਰੀਂ ਬਹਿ ਨਹੀਂ ਸੀ ਸਕਦੇ, ਸਾਡੇ ਗਾਇਕ ਐਕਟਰ ਸੀ ਜਿਹੜੇ, ਉਹਨਾਂ ਨੂੰ ਬਾਹਰ ਨਿਕਲਣਾ ਹੀ ਪੈਣਾ ਸੀ, ਕਿਉਂਕਿ ਇੰਨਾ ਲੰਮਾ ਅਤੇ ਇੰਨਾ ਵੱਡਾ ਜਿਹੜਾ ਸੀਗਾ ਉਹ ਸੰਘਰਸ਼ ਸੀਗਾ ਕਿ ਆਫਟਰ ਆਲ ਉਹ ਵੀ ਘਰੋਂ ਬਾਹਰ ਨਿਕਲ ਕੇ ਦਿੱਲੀ ਧਰਨਿਆਂ 'ਚ ਜਾ ਕੇ ਬੈਠੇ, ਭਾਵੇਂ ਇੱਕ ਦਿਨ ਬੈਠੇ ਜੀ, ਪਰ ਉਹਨਾਂ ਅੰਦਰ ਖੁਦਗਰਜ਼ੀ ਆ ਜਿਹੜੀ ਉਦੋਂ ਤੋਂ ਹੀ ਸਿਰਜੀ ਗਈ ਜਦੋਂ ਤੋਂ ਉਹ ਸਿੰਗਰ ਦੇ ਤੌਰ 'ਤੇ ਅਸਟੈਬਲਿਸ਼ ਹੋਏ, ਉਹ ਜਿਹੜਾ ਉਹਨਾਂ ਦਾ ਸਟਰਗਲ ਸੀ ਜੀ। ਹਰ ਬੰਦੇ ਦਾ ਇੱਥੇ ਸਟਰਗਲ ਆ ਨਾ ਜਿਹੜਾ ਉਹ ਬਹੁਤ ਪਰਸਨਲ ਆ, ਇਹ ਬਹੁਤ ਮਾੜੀ ਗੱਲ। ਔਰ ਉਹ ਇਸੇ ਗੱਲ ਦਾ ਹੀ ਬਾਅਦ ਦੇ ਵਿੱਚ ਕਹਿੰਦਾ ਕਿ ਮੇਰੀ ਕਿਹੜਾ ਕਿਸੇ ਨੇ ਮਦਦ ਕੀਤੀ, ਮੈਂ ਤਾਂ ਬਹੁਤ ਔਖਾ ਸੀ, ਮੈਂ ਤਾਂ ਬੜਾ ਔਖਾ ਹੋ ਕੇ ਬਾਹਰ ਗਿਆ, ਬਹੁਤ ਔਖਾ ਹੋ ਕੇ ਆਹ ਕੀਤਾ ਆਹ ਕੀਤਾ, ਅੱਜ ਮੈਂ ਪੈਸੇ ਕਮਾ ਰਿਹਾ, ਅੱਜ ਮੈਂ ਆਪਦੇ ਖਾਤਰ ਹੀ ਕਮਾਊਂਗਾ, ਮੈਂ ਤਾਂ ਨਹੀਂ ਕਿਸੇ ਖਾਤਰ ਖੜ੍ਹਦਾ। ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਇਸ ਗੱਲ ਨੂੰ ਸਮਝਦੇ ਨੇ ਕਿ ਕਮਲਿਆ ਬੰਦਿਆ ਵਾਹਿਗੁਰੂ ਦਾ ਸ਼ੁਕਰ ਕਰ, ਜੇ ਤੂੰ ਇਸ ਕਾਬਲ ਹੋਇਆ ਕਿ ਤੂੰ ਚਾਰ ਬੰਦਿਆਂ ਦੀ ਮਦਦ ਕਰ ਸਕੇ ਤਾਂ ਤੈਨੂੰ ਕਰਨੀ ਚਾਹੀਦੀ ਹੈ। ਪਰ ਇਹ ਖੁਦਗਰਜ਼ੀ ਦਾ ਜਿਹੜਾ ਇੱਕ ਖੋਲ ਆ ਉਹਦੇ 'ਚੋਂ ਬਹੁਤ ਘੱਟ ਲੋਕ ਨਿਕਲ ਸਕਦੇ ਨੇ। ਥੋੜ੍ਹੇ ਦਿਨ ਪਹਿਲਾਂ ਜਦੋਂ ਆਪਣੀ ਗੱਲ ਹੋਈ ਤਾਂ ਤੁਸੀਂ ਮੈਨੂੰ ਇਹ ਦੱਸਿਆ ਸੀ ਕਿ ਇੰਡਸਟਰੀ ਦੇ ਵਿੱਚ ਕੁਛ ਟਾਈਮ ਪਹਿਲਾਂ ਬੱਬੂ ਮਾਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਸਾਰੇ ਗਾਇਕਾਂ ਨੂੰ ਇਕੱਠੇ ਕਰਨ ਦੀ, ਪਰ ਉਹ ਕੋਸ਼ਿਸ਼ ਨਾਕਾਮ ਰਹੀ ਸੀ, ਕੀ ਕਾਰਨ ਸੀ ਉਸ ਚੀਜ਼ ਦਾ? ਉਹ ਇਕੱਲੇ ਬੱਬੂ ਮਾਨ ਸਾਹਿਬ ਨੇ ਨਹੀਂ ਸੀ ਕੀਤੀ, ਉਹ ਸਾਰਿਆਂ ਨੇ ਕੀਤੀ ਸੀ, ਅਸੀਂ ਮਤਲਬ ਹਰ ਪੰਜਾਬੀ ਗਾਇਕ ਸੀ ਉਹਦੇ 'ਚ। ਪਰ ਉਹ ਕੋਸ਼ਿਸ਼ ਤੋਂ ਬਾਅਦ ਇਹ ਹੋਇਆ ਕਿ ਦੋ ਧੜੇ ਬਣ ਗਏ। ਇੱਕ ਧੜਾ ਸੀਗਾ ਜਿਹੜਾ ਉਹ ਉਹਨਾਂ ਗਾਇਕਾਂ ਦਾ ਬਣ ਗਿਆ ਜਿਹੜੇ ਅਕਾਲੀ ਦਲ ਪੱਖੀ ਸੀ, ਜਿਵੇਂ ਉਹਨਾਂ ਦਿਨਾਂ 'ਚ ਹੰਸ ਰਾਜ ਹੰਸ ਭਾਅ ਜੀ ਅਕਾਲੀ ਦਲ ਪੱਖੀ ਸੀਗੇ। ਇੱਕ ਧੜਾ ਸੀਗਾ ਜਿਹੜਾ ਉਹ ਕਾਂਗਰਸੀਆਂ ਦਾ ਬਣ ਗਿਆ, ਜਿਵੇਂ ਮੁਹੰਮਦ ਸਦੀਕ ਸਾਹਿਬ, ਜਿਹੜਾ ਮੁਹੰਮਦ ਸਦੀਕ ਹੋਰਾਂ ਵਾਲਾ ਧੜਾ ਸੀ ਉਹਨਾਂ ਨੇ ਆਖਿਆ ਵੀ
हंस दे अपोजिट एक बंदा खड़ा करते हैं उन्होंने चाके सरदूल भाई नू खड़ा करता कि ये दोनों बराबर दे ने इन्हां दे मतलब इस किस्म की धड़ेबंदी हुई जी। बहुत कोशिशां हुई हैं। एक धड़ा होर सी लोक भलाई पार्टी नाल संबंधित हुंदे सी जिवें भाई हाकम बख्तड़ी वाला हो गए लुधियाने वाले सिंगर हो गए असीं उह सारा कुछ देखिया जी। वो बठिंडे भी मीटिंगां हुई लुधियाने भी हुई चंडीगढ़ भी हुई तो आफ्टर आल फिर इस मसले का यही होया कि असी सारे इस गल ते पहुँच गए कि जिवें डड्डूआं दी पसेरी आ जिवें कहिंदे हुंदे आ तोली नहीं जा सकती उवें गायक आ जिहड़े इकट्ठे नहीं हो सकते तो मुड़ के वह ना वह जिहड़ी गायकां दी सभा सी उह बनी ना गायक इकट्ठे होए उवें ही फिर आपदियां तूंबियां आपदियां डफलियां फिर अड्ड खड़काउण लग गए क्योंकि उन्होंने लगता हूँ कि बाले दिन ना असं इन्हों मसलों च पै नहीं सकते विआवां दे प्रोग्राम ने तो असी प्रोग्राम लाने ने तो बाला सानू अलझा होना इस गल च कोई कह दिंदा मेरा कनेडा का टूर आ कोई कहता कुछ आ उन्हों का बिजनेस आ बिजनेस ही उन्होंने लिए मुख आ तो वह सारे आपदे आपदे कम्मां च पै गए किन्ने क दिन एक दूजे के मूँह कन्नी देखते उदों बब्बू मान होर ने यह गल कही सी क्योंकि उदू बाद कितें गल चली तो उन्होंने कहा कि गायक एक नहीं हो सकते तो मैनू हमेशा ही पता ही है यह गल्लां दा कि ये एक दूजे दियां लत्तां खिंचण वाले खुदगर्ज लोग ने पंजाब दे लई बहुत घट लोग आ जिहड़े बहुत घट सिंगर बहुत घट कलाकार ने जिहड़े हिक ताण के सामने खड़दे आ है ना हुण भी तुसीं देख लो किसान मोर्चे वेले भी देख लियो उदू बाद भी देख लियो आने वाले समय के भी जो पंजाब ते भीड़ पऊगी उदो तुसी देख लियो भी ये किन्ना क खड़ते ने तुसी बब्बू मान जी दियां आपां गल कीती तां रीसेंटली उन्होंने बहुत सारिया धमकियां जिहड़ियां ने वह मिल रही सी उन्हां दी इन्हां चीज़ां लैके बहुत सारी खबरां सामने आ रही सी सो तुहानूं वी गिल सर डर लगता इंडस्ट्री दे विच होण क्योंकि पंजाबी इंडस्ट्री जिवें हो रहा है कि कुछ नहीं पता इत्थे कदों की हो जाए किस इंसान दे नाल कि जिंदगी बहुत छोटी जी महसूस होण लग पई आ डर आ जिहड़ा बेटा वह इंडस्ट्री च नहीं लगता हुंदा डर तो दुनिया च ही लगता हुंदा दुनिया दे हालात जिहड़े आ पंजाब दे जिहड़े हालात ने जां देश दे जिहड़े हालात हुंदे ने डर तो उन्हां दा ही हुंदा इंडस्ट्री तक कल्ली दा कोई उह तो वक्खरी नहीं गी जे देश दे हालात माड़े ने जे पंजाब दे हालात माड़े ने तां ही इंडस्ट्री दे हालात माड़े ने जे सरकारां जिहड़ियां उह अमन कानून दे लई गड के खड़न वो मसला जिहड़ा इह खड़ा ना होण देण इदां दा भी कोई किसे नूं धमकी देई जांदा कोई किसे नूं गोली मार दिंदा बाहरों हथियार लै आउंदे ने है ना रशियन हथियार आ जांदे ने कोई किसे नूं धमकी दे के शरेआम चैलेंज करके मार दिंदा ये सारे मसले आ जिहड़े तां वैसे ही पंजाब दा मतलब रोज़मर्रा दा ही हिस्सा बन गए है ना उहदे च गल इह आ कि जिहड़े गायक आ ये डरपोक धिर मन्नी गई आ जिवें मैं तुहानूं दस्सिया कि इन्हां नूं हुंदा कि यार आपां की लैणा आपां तां प्रोग्राम लाउणे आ इन्हां ने किसे दे मूहरे अड़ना नहीं हुंदा बाला तो उन्होंने होंगे कि रोज़ पैसे लैके आते हैं 10-15 लाख रुपया है ना 5-7 लाख तो घट्टो घट्ट कमाने वाले है ही है जिन्हों धमकिया दित्तियां जांदियां उन्होंने लगता कि इन्हों तो पैसे लैने जोड़े वो सौखे आ क्योंकि लिक्विड मनी आ जी इन्हों को होंगी है ना इस करके उन्होंने वह धमकिया भी दे देंगे है ना बाकी डर नहीं लगता चिंता बहुत होंगी है ਸਾਡੇ ਵਰਗਿਆਂ ਦਾ ਤਾਂ ਇਹ ਹੁੰਦਾ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਹਮੇਸ਼ਾ ਹੀ ਆਪਣੀ ਕਲਾ ਨੂੰ ਆਪਣੇ ਲੋਕਾਂ ਨੂੰ ਆਪਣੇ ਪੰਜਾਬ ਨੂੰ ਵੱਧ ਪਿਆਰ ਕੀਤਾ ਸਾਡਾ ਜ਼ਿੰਦਗੀ 'ਚ ਕਦੇ ਇਹੋ ਜਿਹਾ ਜਿਵੇਂ ਕਹਿੰਦੇ ਹੁੰਦੇ ਆ ਵੀ ਉਹ ਅਸੀਂ ਨਾ ਕੰਮ ਕੀਤਾ ਨਾ ਇਹੋ ਜਿਹੀ ਕੋਈ ਇਮੇਜ ਬਣੀ ਕਿ ਅਸੀਂ ਕੋਈ ਬਹੁਤ ਪੈਸੇ ਕਮਾਉਣ ਵਾਲੇ ਹਾਂ ਸਾਡੇ ਤਾਂ ਇੱਥੇ ਗੀਤਕਾਰ ਹੋਏ ਜਾਂ ਰਾਈਟਰ ਹੋਏ ਇਹ ਲਗਭਗ ਭੁੱਖੇ ਮਰਨ ਵਾਲਾ ਹੀ ਕੰਮ ਹੁੰਦਾ ਹੈ ਨਾ ਬਾਕੀ ਗੱਲ ਇਹ ਵੀ ਆ ਕਿ ਜੇ ਪੈਸੇ ਹੋਣ ਵੀ ਜੇ ਅਸੀਂ ਲੱਖਾਂ ਕਰੋੜਾਂ ਪਤੀ ਵੀ ਹੋਈਏ ਤਾਂ ਵੀ ਗੱਲ ਡਰਦੀ ਨਹੀਂ ਡਰਦੇ ਡੁਰਦੇ ਜਿਹੜੇ ਆ ਬੰਦੇ ਉਹ ਉੱਦਾਂ ਦਾ ਨਹੀਂ ਸਾਡਾ ਕੋਈ ਸਾਨੂੰ ਚਿੰਤਾ ਹੈ ਚਿੰਤਾ ਹੁੰਦੀ ਹੈ ਜਿਹੜੀ ਉਹ ਆਪਦੇ ਲਈ ਨਹੀਂ ਹੁੰਦੀ ਉਹ ਆਪਦੇ ਲੋਕਾਂ ਲਈ ਹੁੰਦੀ ਹੈ ਆਪਦੇ ਸਟੇਟ ਲਈ ਹੁੰਦੀ ਹੈ ਮੈਨੂੰ ਚਿੰਤਾ ਜਿਹੜੀ ਆ ਉਹ ਮੂਸੇ ਵਾਲੇ ਬਾਰੇ ਵੀ ਸੀ ਮੈਨੂੰ ਚਿੰਤਾ ਜਿਹੜੀ ਉਹ ਮਨਕੀਰਤ ਔਲਖ ਬਾਰੇ ਵੀ ਹੈ ਹੈ ਨਾ
ਮੈਨੂੰ ਚਿੰਤਾ ਜਿਹੜੀ ਉਹ ਬੱਬੂ ਮਾਨ ਹੋਰਾਂ ਬਾਰੇ ਵੀ ਹੈ ਕਿ ਕੋਈ ਵੀ ਬੰਦਾ ਜਿਹੜਾ ਜੀ ਦੁਨੀਆ ਦੇ ਵਿੱਚ ਕੋਈ ਵੱਖਰੀ ਪਛਾਣ ਰੱਖਦਾ ਆਪਣੇ ਟੈਲੈਂਟ ਦੇ ਸਿਰ 'ਤੇ ਕੋਈ ਵੀ ਆ ਸਾਡਾ ਭਰਾ ਚਾਹੇ ਉਹਦੇ ਨਾਲ ਅਸੀਂ ਜਾਣਦੇ ਹਾਂ ਉਹਨੂੰ ਜਾਂ ਨਹੀਂ ਜਾਣਦੇ ਪਰਸਨਲੀ ਸਾਡਾ ਉਹਦੇ ਨਾਲ ਕੋਈ ਸਾਂਝ ਹੈ ਚਾਹੇ ਨਹੀਂ ਹੈ ਪਰ ਲੋਕ ਤਾਂ ਉਹਨੂੰ ਪਿਆਰ ਕਰਦੇ ਨੇ ਜੋ ਪਿਆਰ ਜਿਹੜਾ ਲੋਕ ਉਹਨੂੰ ਕਰਦੇ ਨੇ ਉਹਦੇ ਪਿੱਛੇ ਕੋਈ ਨਾ ਕੋਈ ਉਹਦੀ ਕਲਾ ਜਾਂ ਉਹਦੀ ਮਿਹਨਤ ਹੈਗੀ ਹੈ ਨਾ ਇਸ ਕਰਕੇ ਕਿਸੇ ਵੀ ਮਾਂ ਦੇ ਪੁੱਤ ਦਾ ਇੱਦਾਂ ਮਰ ਜਾਣਾ ਸੜਕ 'ਤੇ ਇਹ ਗੱਲ ਬੀਇੰਗ ਏ ਰਾਈਟਰ ਬੀਇੰਗ ਏ ਪੰਜਾਬੀ ਇੱਕ ਅਹਿਸਾਸਮੰਦ ਇਨਸਾਨ ਦੇ ਤੌਰ 'ਤੇ ਮੈਨੂੰ ਦੁਖੀ ਕਰਦੀ ਹੈ ਜਿਸ ਦਿਨ ਦੀਪ ਗਿਆ ਸੀ ਚਲੋ ਮੈਂ ਉਸ ਦਿਨ ਤਾਂ ਸਾਡਾ ਭਰਾ ਸੀ ਸਾਡਾ ਇੱਕ ਪਰਿਵਾਰ ਸੀ ਸਾਡੀ ਸਾਂਝ ਦੁਨੀਆ ਨੂੰ ਪਤਾ ਕਿੰਨਾ ਮੈਂ ਅਪਸੈੱਟ ਹੋਇਆ ਅੱਜ ਤੱਕ ਕਿੰਨਾ ਅਪਸੈੱਟ ਹੈ ਤਾਂ ਹੈ ਹੀ ਪਰ ਜਿਸ ਦਿਨ ਸਿੱਧੂ ਗਿਆ ਉਸ ਦਿਨ ਵੀ ਮੈਂ ਕੋਈ ਘੱਟ ਅਪਸੈੱਟ ਨਹੀਂ ਸੀ ਹੋਇਆ ਅੱਜ ਤੱਕ ਮੈਂ ਸਿੱਧੂ ਨੂੰ ਵੀ ਯਾਦ ਕਰਕੇ ਮੇਰੀਆਂ ਅੱਖਾਂ 'ਚ ਉਵੇਂ ਪਾਣੀ ਆਉਂਦਾ ਹੈ ਨਾ ਚਾਹੇ ਸੰਦੀਪ ਨੰਗਲ ਅੰਬੀਆਂ ਗਿਆ ਸਾਡੀ ਜਵਾਨੀ ਦਾ ਇੱਦਾਂ ਚਲੇ ਜਾਣਾ ਇਹ ਬਿਲਕੁਲ ਉਵੇਂ ਹੀ ਆ ਜਿਵੇਂ ਅਸੀਂ ਜਦੋਂ ਛੋਟੇ ਹੁੰਦੇ ਸੀਗੇ ਤਾਂ ਸਾਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਸਾਡੇ ਜਿਹੜੇ ਸਿੱਖ ਮੁੰਡੇ ਆ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਸੀ ਸਾਨੂੰ ਉਸ ਗੱਲ ਦਾ ਵੀ ਬਹੁਤ ਦੁੱਖ ਸੀ ਹੈ ਨਾ ਸਾਡੇ ਹੀ ਭਰਾ ਪੁਲਿਸ 'ਚ ਹੁੰਦੇ ਸੀਗੇ ਉਹ ਮਾਰੇ ਜਾਂਦੇ ਸੀ ਹੈ ਨਾ ਜਾਂ ਹਿੰਦੂ ਭਾਈਚਾਰੇ 'ਤੇ ਗੋਲੀਆਂ ਚਲਾ ਦਿੰਦੇ ਸੀਗੇ ਕੁਛ ਜਿਹੜੇ ਸਟੇਟ ਦੇ ਪਾਲਤੂ ਲੋਕ ਸੀ ਜਿਨ੍ਹਾਂ ਨੂੰ ਕੈਟ ਬਣਾ ਕੇ ਵਰਤਿਆ ਗਿਆ ਅਤੇ ਉਹ ਨਾਂ ਸੀ ਜਿਹੜਾ ਉਹ ਜਿਹੜੇ ਸਿੱਖ ਖਾੜਕੂ ਆ ਉਹਨਾਂ ਦਾ ਲੱਗਦਾ ਸੀ ਉਦੋਂ ਵੀ ਉਨਾ ਹੀ ਦੁੱਖ ਹੁੰਦਾ ਸੀ ਬਹੁਤ ਸਾਰੇ ਸਾਡੇ ਬਠਿੰਡੇ ਤੋਂ ਜਾਣ ਪਛਾਣ ਦੇ ਮੇਰੇ ਦੋਸਤ ਉਹ ਵੀ ਸੀ ਜਿਹੜੇ ਹਿੰਦੂ ਭਰਾ ਉਹ ਛੱਡ ਕੇ ਪੰਜਾਬ ਚਲੇ ਗਏ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਜਦੋਂ ਪੰਜਾਬ ਬਾਰੇ ਸੋਚਦੇ ਹਾਂ ਤਾਂ ਸਾਨੂੰ ਇਸ ਕਰਕੇ ਦੁੱਖ ਦਿੰਦੀਆਂ ਨੇ ਕਿ ਪੰਜਾਬ ਦਾ ਟੈਲੈਂਟ ਖਤਮ ਇੱਕ ਬੰਦਾ ਮਰਦਾ ਨਾ ਸਿੱਧੂ ਮਰਿਆ ਮੰਨ ਲਓ ਸਿੱਧੂ ਸਿੱਧੂ ਇਕੱਲਾ ਨਹੀਂ ਗਿਆ ਇਹਦਾ ਕਦੇ ਤੁਸੀਂ ਅਨਾਲਿਸਿਸ ਕਰਿਓ ਸਰਵੇ ਕਰਿਓ ਸਿੱਧੂ ਕਰਕੇ 400-500 ਬੰਦਾ ਮਰ ਗਿਆ ਜਿਹੜਾ ਹਾਲੇ ਤੱਕ ਪੈਰਾਂ 'ਤੇ ਖੜਾ ਨਹੀਂ ਹੋ ਸਕਿਆ ਅਤੇ ਆਉਣ ਵਾਲੇ ਸਮਿਆਂ 'ਚ ਪਤਾ ਨਹੀਂ ਕਿੰਨਾ ਟਾਈਮ ਉਹ ਪੈਰਾਂ 'ਤੇ ਖੜਾ ਨਹੀਂ ਹੋ ਸਕੂਗਾ ਸਾਨੂੰ ਦੁੱਖ ਇਸ ਗੱਲ ਦਾ ਹੈ ਡਰ ਦੀ ਗੱਲ ਨਹੀਂ ਗੀ ਚਿੰਤਾ ਦੀ ਗੱਲ ਹੈ ਸੋ ਅਗਿਲ ਸਰ ਅਗਰ ਪਿਛਲੀ ਤੁਹਾਡੀ ਹੈ ਨਾ ਜਰਨੀ ਦੀ ਗੱਲ ਕਰੀਏ ਜਿੱਥੋਂ ਤੁਸੀਂ ਸਟਾਰਟਿੰਗ ਕੀਤੀ ਅਤੇ ਜਦੋਂ ਤੁਸੀਂ ਸੋਚਿਆ ਕਿ ਇਸ ਇੰਡਸਟਰੀ ਦੇ ਵਿੱਚ ਆਉਣਾ ਉਦੋਂ ਤੋਂ ਲੈ ਕੇ ਹੁਣ ਤੱਕ ਜਦੋਂ ਕਦੀ ਇਕੱਲੇ ਬੈਠਦੇ ਹੋ ਤਾਂ ਕਦੀ ਕਿਸੇ ਚੀਜ਼ ਦਾ ਰਿਗਰੈਟ ਹੁੰਦਾ ਹੈ ਹਾਂਜੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਐਸੀਆਂ ਇੰਡਸਟਰੀ ਨਾਲ ਸੰਬੰਧਿਤ ਤਾਂ ਨਹੀਂ ਗੀਆਂ ਉਹ ਪਰ ਮੇਰੀ ਪਰਸਨਲ ਲਾਈਫ ਨਾਲ ਸੰਬੰਧਿਤ ਨੇ ਜੀ ਬਹੁਤ ਰਿਸ਼ਤੇ ਇਸ ਕਰਕੇ ਟੁੱਟ ਜਾਂਦੇ ਨੇ ਕਿ ਅਸੀਂ ਉੱਥੇ ਗਲਤ ਸਟੈਂਡ ਲੈ ਲੈਂਦੇ ਹਾਂ ਉਮਰ ਹੀ ਇਹੋ ਜਿਹੀ ਹੁੰਦੀ ਹੈ ਜਿਵੇਂ ਸਾਡੇ ਕਹਿੰਦੇ ਆ ਕਿ ਮੋਢਿਆਂ ਤੋਂ ਦੀ ਥੁੱਕਣ ਦੀ ਉਮਰ ਹੈ ਜਵਾਨੀ ਅਸੀਂ ਕਿਸੇ ਦੀ ਗੱਲ ਨਹੀਂ ਮੰਨਦੇ ਈਵਨ ਕਿ ਅਸੀਂ ਆਪਣੇ ਮਾਂ ਬਾਪ ਦੀ ਵੀ ਗੱਲ ਨਹੀਂ ਮੰਨਦੇ ਉਹਨਾਂ ਕੋਲ ਬਹਿ ਕੇ ਉਹਨਾਂ ਨੂੰ ਟਾਈਮ ਨਹੀਂ ਦਿੰਦੇ ਭੱਜੇ ਫਿਰਦੇ ਰਹਿੰਦੇ ਹਾਂ ਘਰੋਂ ਭੱਜ ਕੇ ਬਾਹਰ ਨੂੰ ਨਿਕਲ ਗਏ ਰਾਤ ਨੂੰ ਆ ਕੇ ਭੱਜ ਕੇ ਆਪਦੇ ਕਮਰੇ 'ਚ ਪੈ ਗਏ ਮਾਂ ਬਾਪ ਨੂੰ ਟਾਈਮ ਨਹੀਂ ਦਿੱਤਾ ਬਹੁਤ ਸਾਰੇ ਰਿਸ਼ਤੇ ਆ ਜਿਹੜੇ ਉਹ ਸਾਡੇ ਬਚਾਇਆ ਕਾਰਨ ਬਚ ਸਕਦੇ ਸੀ ਨਹੀਂ ਬਚ ਸਕੇ ਬਹੁਤ ਸਾਰੇ ਬੰਦੇ ਜੁਦਾ ਹੋ ਗਏ ਬਹੁਤ ਸਾਰੀਆਂ ਘਟਨਾਵਾਂ ਸੀ ਜਿਹੜੀਆਂ ਉਹ ਬਾਅਦ 'ਚ ਦੁਰਘਟਨਾਵਾਂ ਇਸ ਕਰਕੇ ਬਣ ਗਈਆਂ ਕਿਉਂਕਿ ਅਸੀਂ ਸਮੇਂ ਸਿਰ ਜਿਹੜਾ ਸੀਗਾ ਆਪਣਾ ਫਰਜ਼ ਨਹੀਂ ਨਿਭਾਇਆ ਆਪਦੇ ਸਰੀਰ ਦਾ ਵੀ ਨੁਕਸਾਨ ਕੀਤਾ ਕੁਛ ਇਸ ਕਿਸਮ ਦੀਆਂ ਗਲਤ ਆਦਤਾਂ ਪਈਆਂ ਮੈਨੂੰ 10-12-15 ਸਾਲ ਜਿਹੜਾ ਸਮਾਂ ਆਪਣਾ ਖਰਾਬ ਕੀਤਾ ਮੈਂ ਇਸ ਕਰਕੇ ਪਰ ਜਦੋਂ ਮੈਂ ਇਹ ਗੱਲ ਦਾ ਦੋਵਾਂ ਦਾ ਤੋਲ ਕੇਅਰ ਮੈਂ ਚੰਗੇ ਕੰਮ ਕਿੰਨੇ ਕੀਤੇ ਜੀ ਨਵੇਂ ਮੁੰਡਿਆਂ ਦਾ ਬੱਚਿਆਂ ਦਾ ਨੂੰ ਕਿੰਨੇ ਮੌਕੇ ਦਿੱਤੇ ਕਿੰਨਾ ਉਤਸ਼ਾਹਿਤ ਕਰਦਾ ਉਹਨਾਂ ਨੂੰ ਐਜ਼ ਏ ਮਨੁੱਖ ਐਜ਼ ਏ ਮੈਨ ਮੈਂ ਕਿਵੇਂ ਵਿਚਰਦਾ ਸਾਰਿਆਂ ਨਾਲ ਕੋਈ ਮੈਂ ਕਦੇ ਫੁਕਰਾਪੰਥੀ ਨਹੀਂ ਕੀਤੀ ਕਿਸੇ ਆਪਦਾ ਆਪਦੇ ਨਾਂ ਨੂੰ ਨਹੀਂ ਗਲਤ ਵਰਤਿਆ ਕਦੇ ਹਵਾ ਨਹੀਂ ਕੀਤੀ ਕਿਸੇ 'ਤੇ ਸਾਰਿਆਂ ਨਾਲ ਪਿਆਰ ਨਾਲ ਰਹਿਣਾ ਸਾਰਿਆਂ ਨਾਲ ਪਿਆਰ ਨਾਲ ਵਿਚਰਦਾ ਕਦੇ ਕੋਈ ਕਰਪਸ਼ਨ ਨਹੀਂ ਕੀਤੀ ਕੋਈ ਬੇਈਮਾਨੀ ਨਹੀਂ ਕੀਤੀ ਕਦੇ ਆਪਣੇ ਨਾਂ ਨੂੰ ਗਲਤ ਯੂਜ਼ ਨਹੀਂ ਕੀਤਾ ਕਦੇ ਕਿਸੇ ਦਾ ਹੱਕ ਨਹੀਂ ਮਾਰਿਆ ਉਦੋਂ ਫਿਰ ਮੈਨੂੰ ਲੱਗਦਾ ਹੁੰਦਾ ਕਿ ਮੈਂ ਚੰਗਾ ਬੰਦਾ ਮੇਰੇ 'ਚ ਗੁਣ ਆ ਜਿਹੜੇ ਚੰਗੇ ਕੰਮ ਆ ਉਹ ਜ਼ਿਆਦਾ ਨੇ ਅਤੇ
एक उन्हां 'च चंगा काम यह भी है कि मैनू यह पता कि मेरे 'च माड़ियां गल्लां की ने, क्योंकि सारे लोगों को यह भी नहीं पता हुंदा कि मैनू पता मेरे 'च कि औगण ने। यह मेरा गुण है कि मन्नना भी बड़ा औखा अजकल, यह भी किसी बंदे का गुण ही हुंदा कि उन्हूं यह पता होवे कि उहदे 'च औगण किन्ने किन्ने ने। जी सो सर, जाते जाते मैं थोड़े को एक लास्ट सवाल जरूर लेना चाहूँगी कि तुहानू की लगता है कि इंडस्ट्री दे विच अजिहा की बदलना चाहिए है कि जिहदे नाल जदों कोई नवा बंदा आंदा उहदे लई काम करना सौखा हो जाए, जो जो इंडस्ट्री दे विच है उहनां दे लई भी काम करना सौखा हो जाए, किहड़ा एक इंपॉर्टेंट चेंज तुहानू लगता कि यह जरूर आ जाए? मैनूं इदां लगता कि फिल्म मेकिंग इज बिजनेस, इहदे च कोई डाउट नहीं, इह बिजनेस आ, पर इहनूं सिर्फ बिजनेस समझना ही सब तो वड्डी गलती है। फिल्म मेकिंग इज ए आर्ट, फिल्म मेकिंग एक कला भी है। एक्टर होना पैसे कमाना नहीं गा, कलाकार होना है जी। प्रोड्यूसर होना सिर्फ बिजनेस नहीं गा, एक आत्मक शांति भी हुंदी है तुहानूं जिहड़ी कला दे नाल जुड़ के मिलदी है। एक्टर होना डायरेक्टर होना सिर्फ पैसे कमाउण खातर नहीं हुंदा, एक कलात्मक संतुष्टि है जिहड़ी उह तुहानूं ज़हनी तौर पर तुहानूं आत्मक तौर पर भी एक खुशी दिंदी है। मेरे ख्याल दे विच जिन्ना चिर असीं साढ़े, मैं तो खैर यही सोचता हुंदा हमेशा ही, इस करके शायद मैं जिंदगी च पैसे नहीं कमा सकिया, पर मैनूं इदां लगदा कि जिहड़े साढ़े भरा बहुत वड्डे प्रोड्यूसर ने जिन्हां ने बहुत पैसे कमाए ने कमा रहे ने, उन्हां नूं फिल्म मेकिंग नूं इन्ना रूडली बिजनेस दे पॉइंट ऑफ व्यू तो नहीं देखना चाहिए, थोड़ी कला है, इस करके कलात्मक तौर पर कलाकारां नूं थां देनी चाहिए आ, वखरे विशियां नाल फिल्मां बनाउणियां चाहीदियां ने, क्योंकि एक एस्टैबलिश स्टार आ जिहड़ा जिहदू फिल्म देखण जिहदे नां ते लोक जांदे ने, अगर वह डिफरेंट तरह की फिल्म करूगा ना तां इस गल दा लोकां ते असर पऊगा, लोक उस फिल्म नूं देखणगे। मैनू लगता साढ़े जिहड़े वड्डे स्टार ने वड्डे प्रोड्यूसर ने उन्हां नूं सिनेमे नूं इन्नी मतलब एक पैसे कमाउण वाली वस्त नहीं बनाउणा चाहीदा, यह समझना चाहीदा कि कला दा एक माध्यम आ ते कला दे लई पैसा कोई मायने नहीं रखदा हुंदा, तुसीं कलात्मक संतुष्टि दिओ। बहुत सारे इहो जिहे विशे ने जिहड़े 2 करोड़ च 3 करोड़ च ही फिल्म बन सकती हुंदी है, ते तुसीं आखो कि यार इह ते मैं इस करके पैसे नहीं लाउंदा क्योंकि वापस नहीं आउणे, तां इहदा मतलब तुसीं बेईमानी कर रहे हो कला नाल। इस सोच दे विच एक लचकीलापन ਲਿਆਉਣ ਦੀ ਜ਼ਰੂਰਤ ਆ ਕਿ ਫਿਲਮ ਮੇਕਿੰਗ ਇਜ਼ ਏ ਬਿਜ਼ਨਸ, ਫਿਲਮ ਮੇਕਿੰਗ ਸਿਰਫ ਬਿਜ਼ਨਸ ਨਹੀਂ ਗਾ। ਇਸ ਗੱਲ ਨੂੰ ਸਾਡੇ ਸਟਾਰਾਂ ਨੂੰ ਔਰ ਸਾਡੇ ਪ੍ਰੋਡਿਊਸਰ ਆ ਜਿਹੜੇ ਉਹਨਾਂ ਨੂੰ ਸਮਝਣਾ ਚਾਹੀਦਾ। ਸੋ ਬਹੁਤ ਵਧੀਆ ਲੱਗਾ ਅਮਰ ਸਰ ਤੁਹਾਡੇ ਨਾਲ 'ਚ ਗੱਲਬਾਤ ਕਰਕੇ ਇੰਡਸਟਰੀ ਨੂੰ ਲੈ ਕੇ, ਕਿਉਂਕਿ ਹਮੇਸ਼ਾ ਜਦੋਂ ਵੀ ਤੁਹਾਡੇ ਨਾਲ ਗੱਲ ਹੁੰਦੀ ਹੈ ਤੁਸੀਂ ਬੜਾ ਸਪਸ਼ਟ ਅਤੇ ਸਿੱਧਾ ਹਰ ਚੀਜ਼ ਦੇ ਉੱਪਰ ਜਵਾਬ ਦਿੰਦੇ ਹੋ, ਹਰ ਇੱਕ ਚੀਜ਼ ਨੂੰ ਬੜਾ ਅੰਦਰੋਂ ਰੱਖਦੇ ਹੋ। ਸੋ ਮੈਨੂੰ ਲੱਗਦਾ ਕਿ ਸਾਡੇ ਸਰੋਤਿਆਂ ਨੂੰ ਸਾਡੀ ਅੱਜ ਦੀ ਇੰਟਰਵਿਊ ਬਹੁਤ ਪਸੰਦ ਆਈ ਹੋਏਗੀ, ਅਤੇ ਬਹੁਤ ਬਹੁਤ ਸ਼ੁਕਰੀਆ ਆ ਗੱਲਬਾਤ ਕਰਨ ਲਈ। ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਮੈਂ ਆਖਿਰ ਗੱਲ ਇਹੀ ਹੈ ਕਿ ਗੱਲਾਂ ਨੇ ਨਾ ਜਿਹੜੀਆਂ ਉਹਨਾਂ ਦਾ ਕੋਈ ਅਸਰ ਵੀ ਹੋਣਾ ਚਾਹੀਦਾ। ਬਿਲਕੁਲ, ਅਸੀਂ ਕਿਸੇ 'ਤੇ ਤਵਾ ਲਾਉਣ ਲਈ ਮੈਂ ਗੱਲਾਂ ਨਹੀਂ ਕਰਦਾ, ਨਾ ਕਿਸੇ ਨਾਲ ਮੈਂ ਕੋਈ ਦੁਸ਼ਮਣੀ ਕੱਢਣ ਲਈ ਕਰਦਾ। ਮੇਰੀ ਹਰ ਗੱਲ ਆ ਜਿਹੜੀ ਉਹਦਾ ਅਸਰ ਆ ਜਿਹੜਾ ਉਹਦਾ ਆਖਰੀ ਮਕਸਦ ਪੰਜਾਬ, ਪੰਜਾਬੀਅਤ ਦੀ ਭਲਾਈ ਲਈ ਆ। ਪੰਜਾਬੀ ਸਿਨੇਮੇ ਦਾ ਬੰਦਾ ਮੈਂ, ਪੰਜਾਬੀ ਲਿਟਰੇਚਰ ਦਾ, ਪੰਜਾਬੀ ਮਿਊਜ਼ਿਕ ਦਾ, ਇਸ ਕਰਕੇ ਮੈਂ ਆਪਣੇ ਇਸ ਖੇਤਰ ਦੀ ਭਲਾਈ ਚਾਹੁੰਦਾ ਕਿ ਪੰਜਾਬੀ ਲੋਕਾਂ ਨਾਲ ਜੁੜ ਕੇ ਕਿੰਨਾ ਵਧੀਆ ਕੰਮ ਕਰ ਸਕਦਾ ਜਿਹੜਾ ਕਿ ਹਾਲੇ ਨਹੀਂ ਕਰ ਪਾ ਰਿਹਾ। ਇਸ ਕਰਕੇ ਜੇ ਮੈਂ ਕੁਛ ਤੱਤਾ ਵੀ ਬੋਲਦਾ, ਵੇਗ 'ਚ ਵੀ ਬੋਲਦਾ, ਤਾਂ ਮੇਰੀ ਕੋਈ ਭਲਾਈ ਨਹੀਂ ਉਹਦੇ 'ਚ, ਮੈਨੂੰ ਕੋਈ ਕੁਛ ਨਹੀਂ ਮਿਲਣਾ, ਉਹ ਸਿਨੇਮੇ ਦੀ ਭਲਾਈ ਹੋਣੀ ਆ ਜਾਂ ਪੰਜਾਬ ਦੀ ਭਲਾਈ ਹੋਣੀ ਆ, ਬਸ ਇਹੀ ਮੇਰੀ ਬੇਨਤੀ ਹੈ ਜੀ। ਬਹੁਤ ਬਹੁਤ ਸ਼ੁਕਰੀਆ ਸਰ। ਥੈਂਕ ਯੂ। ਸੋ ਇਹ ਸਨ ਮੇਰੇ ਨਾਲ ਡਾਇਰੈਕਟਰ ਅਮਰਦੀਪ ਸਿੰਘ ਗਿੱਲ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ, ਸਿਨੇਮਾ ਨੂੰ ਲੈ ਕੇ, ਅਤੇ ਜਾਣਿਆ ਕਿ ਕੀ ਬਦਲਾਅ ਆਉਣੇ ਚਾਹੀਦੇ ਨੇ, ਕਿਵੇਂ ਸਾਡੀ ਇੰਡਸਟਰੀ ਹੋਰ ਵੀ ਜ਼ਿਆਦਾ ਗਰੋ ਕਰ ਸਕਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਡੀ ਇੰਟਰਵਿਊ ਪਸੰਦ ਆਈ ਹੋਏਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂ, ਲੇਟੈਸਟ ਅਪਡੇਟ ਨੂੰ ਜਾਣਨ ਲਈ ਦੇਖਦੇ ਰਹੋ ਪ੍ਰੋ ਪੰਜਾਬ।
टीवी। पंजाब दी हर वड्डी खबर ते वड्डा इंटरव्यू सब तो पहला देखने लई डाउनलोड करो प्रो पंजाब टीवी दा मोबाइल ऐप।